गुरु हर कृष्ण मनाए बहोरी, गुरु तेग बहादुर परम केर पाला, परम केर पाला। श्री गुरु गोबिंद सिंह विशाला, गुरु तेग बहादुर परम केर पाला, परम केर पाला। श्री गुरु गोबिंद सिंह विशाला, तरो धरा पर पुन पुन सीसा, पुन पुन सीसा। बंद हो बार बार जगदीश, जिसमें है अमृत ज्ञान है माणक भगत बैराग, श्री गुरु ग्रंथ साहिब उदद बंदों कर अनुराग। एक अंकारा सतगुरु तेह प्रसाद सच हो, वाहे गुरु जी की फतेह विघ्न विनाशन सोए। तन तन सच्चे पातशाह गरीब नवाज दीन दुनिया दे मालक, चबर शतर तखत दे मालक, राजन के राजा महाराजन के महाराजा, सच्चे पातशाह गरीब नवाज सच्चे पातशाह, मेहरबान सच्चे पातशाह, दयालु कृपालु सच्चे पातशाह, लोक परलोक विच दासां दी गरीबां दी अपने सेवकां दी इज्जत रखण वाले, पत रखण वाले, दया करन वाले, मेहर करन वाले, सदा ही दयालु सच्चे पातशाह, महान खुशियां देण वाले सच्चे पातशाह, समर्थ गुरु प्रतख गुरु बाणी रूप सच्चे पातशाह, हाजरा हजूर जहरा जहूर सर्ब कला भरपूर, धन धन सच्चे पातशाह, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। बड़े ही प्यार नाल सब सिख संगत दोवें हाथ जोड़ो, प्रेम नाल कहो जी धन धन श्री गुरु ग्रंथ साहिब जी महाराज, धन धन श्री गुरु ग्रंथ साहिब जी, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। सतगुरु सच्चे पातशाह जी की पावन पवित्र हाजरी के अंदर सुभाए मन हो के गुरबाणी का रस भिन्ना कीर्तन, गुरमुखां दी रसना तो आप जी ने सरवण कीता। आव हो सजना हम देखा दर्शन तेरा राम, घर आपनड़ खड़ी तका मैं मन चाओ कनेरा राम, मन चाओ कनेरा सुन प्रभ मेरा, मैं तेरा परवासा दर्शन देख पई नह केवल जन्म मरण दुख नासा। सच्चे पातशाह महाराज जी की पवित्र गुरबाणी नूं बंदा विचार के पढ़े बहुत कुछ प्राप्त हुंदा है जी। ये जिहड़ा शब्द गुरमुखां ने पढ़िया बिना अवस्था तो, ये शब्द भावे शब्द अवस्था वाला है जी। इहदे विच उस जीव इस्त्री दी भाव उस हिरदे की गल गुरु जी ने कीती जिहड़ा रब नूं मिलना चाहुंदा है जी, जिहदी मंजिल हैगी भी मैं रब नूं मिलना जी। ते माफ करियो इस संसार विच 2% बंदे भी ऐसे नहीं है जिन्हां दी मंजिल रब नूं मिलना है की है जी। कथा करके माया कट्ठी करनी मेरी मंजिल हो सकती है, कीर्तन करके वाह वाह खट लैनी मेरी मंजिल हो सकती है, संसारियां दी अपने तरीके नाल मंजिल है जी। वाहिगुरु नूं मिलण दी जिहड़ी मंजिल है ना जी, वह 2% लोकां दी हुंदी है। उहदे विच्चों भी 0.5% ओह लोक हुंदे जी जिन्हां दा वाहिगुरु जी नाल मिलाप हुंदा, बहुते बेचारे चढ़ जांदे जी। इह बहुत वड्डी औखी काटी है इह जिहड़ा शब्द गुरमुखां ने पढ़िया, आवो सज्जणा हां देखां दर्शन तेरा
राम रब के दर्शन की तो चाहत ही नहीं हैगी जी बंदे दे अंदर जी। हाँ जी आप होर वस्तुआ तो मंगते हैं तुसी वेख लो कोई बिरला बंदा होएगा जेड़ा ये आखदा होएगा भी मैं रब नू मिलना जी मैं परमेश्वर नू मिलना परमेश्वर के दर्शन चाहिए जी। परमेश्वर के दर्शन की अवस्था महाराज ने लिखी मिल मेरे प्रीतमा जियो तुद मिन खरी निमाणी मैं नैणी नींद ना आवे जियो पावे अन्न ना पानी। अहीं अजे रज के सौने हाँ जी अन्न पानी भी पूरा छकते हैं जी एक टाइम का ना मिले तो गुस्सा भी हो जाने जी है भी एक टाइम का प्रशादा नहीं मिलिया पर यह अवस्था जिहड़ी है वह गुरु साहब ने बड़ी कृपा की जी। इस शब्द में एक बड़ी कीमती पंक्ति जी आवो सजना हो देखा दर्शन तेरा राम घर आप नड़े खड़ी तका मैं मन चाओ कनेरा राम। जिन्हें किसी नूं मिलना होवे जी इस शब्द अनुसार वह अपने घर विच बैठ के इंतजार करे भी वह कदों को आवे जी आप पहुँच ना होवे आप पहुँच के रब तक नीचे कोई पहुँच सकता जी। जे कोई आखे भी मैं आप जतन करके रब नूं मिलना नहीं रब तरस करदे ते किथे मलाप हो जे आप नीचे बंदा पहुँच सकता जी क्यों ये चंडीगढ़ का रस्ता तो है नहीं जी भी बंदा पहुँच जाएगा जी रब तरस करदे जी। हाँ जी आप हो सजना हाँ देखा दर्शन तेरा राम घर आपनड़ खड़ी तका मैं मन चाओ कनेरा राम। पहली गल इस रस्ते ते चा दी बड़ी लोड़ हैगी है जी जिदे अंदर चा होएगा नित नेम करन दा जिदे अंदर चा होएगा सेवा करन दा ओ इस रस्ते ते कामयाब हैगा बिना चा वाला बंदा कामयाब नहीं हैगा जी। महाराज बाणी विच लिखदे बद्दा चट्टी जो परे ना गुण ना उपकार गज के आखो वाहिगुरु। महाराज कहिंदे बद्दा चट्टी बंदा लगा जी वेखो वेखी लगा जी जबरदस्ती विच कीता होया काम ना ही किसी गुण विच आउंदा ते ना किसी उपकार विच आउंदा जी। केड़ा काम कीता सफला जी महाराज कहिंदे छेती खुशी सवारी है नानक कारज सार खुशी नाल कीता होया काम जिहड़ा ओह सफला हो जांदा जी। प्रशादा ही छकना बंदा रो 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 धो के प्रशादा छके ते प्रशादे दा असर नहीं ते पहुंचदा। हाँ जी डॉक्टर कहिंदे तो कहिंदे जदों प्रशादा छकना बड़े खुश हो के छकना जी गज के आखो वाहेगुरू। रोंदा धोंदा जिहड़ा प्रशादा छकेगा ना जी प्रशादे दा असर ठीक नहीं पहुंचेगा जी। रोटी प्रशादा छकना ते ओह खुश हो के छकना तां असर होएगा ते गुरमुखो जदों सेवा करनी हो भी खुश हो के करनी है जी फिर वह सेवा की हुई असर देगी जी। हाँ जी मैं मन चाओ कनेरा राम कनेरे का अर्थ हुंदा बहुत ज्यादा जी घना बड़ा घना चा चाहिदा ते सबर भी चाहिदा जी। बहुत बार जिथे चा जांदा ना जी उथे सबर मुक जांदा जी चा चा विच बंदा गलत काम भी कर बैठदा जी। इथे चा भी चाहिदा जी इथे बंदे नूं सबर भी चाहिदा जी। मैं क्यों खड़ी तकां खलो के वेखा चा बड़ा भी वह आवे जी पर सबर दी जदों वह आऊ जी। मन चाओ कनेरा सुन प्रभ मेरा मैं तेरा परवासा दर्शन देख पई नह केवल जन्म मरण दुख नासा। जदों फिर ओरे दर्शन हो गए ना जी वाहिगुरु दे ते गल ही मकाई गुरु साहब ने। हाँ जी गुरु नानक साहब का शब्द महाराज ने गल ही मकाई जी पंजवें पातशाह का शब्द है। महाराज कहिंदे जन्मां जन्मां दा दुख रब दी एक झलक प्राप्त होण नाल बंदे दा दूर हो सकदा है जी। हाँ जी हुण बंदा अपनी दिहाड़ी दा एक दुख होवे ना जी एक दुख दुख दिहाड़ी दा एक नहीं माण हैगा जी एक दुख नहीं माण। महाराज सच्चे पातशाह कहिंदे रब दे दर्शनां दा इन्ना सुख है सुही महला पहला गुरु अर्जन साहब कृपा करदे। हाँ जी महाराज कहिंदे रब दे दर्शनां दा इन्ना सुख है जन्म मरण दुख नासा जन्मां जन्मांतरां दा दुख नास हो जांदा जी। आओ सारे कहो जन्म मरण दुख नासा
जन्म मरण दुख नासा जन्म मरण दुख नासा जन्म मरण दुख नासा जन्म मरण दुख नासा जन्म मरण दुख नासा जन्म मरण दुख नासा वाहेगुरु जन्म मरण दुख नासा नाम जपण वालियां दा दुख दूर हुंदा जी जन्मा जन्मांतरां दा जी माफ करियो दुख एक दिन दा माण नहीं हैगा जी तुसीं किसे नूं कहो हां मेरे एक दिन दा दुख लै ला ते माया ते भावें बंदा तुहाडी लै ले दुख नहीं लै सकदा जी हां जी तुहानू गुरु नानक देव साहिब सच्चे पातशाह कृपा करदे भाई जदों वाहिगुरु जी दे दर्शन हो गए एक जन्म नहीं जी जन्मा जन्मां दा दुख जी ਉਹ ਕਰਮ ਜਿਹੜੇ ਪਿਛਲੇ ਜਨਮਾਂ ਚ ਕੀਤੇ ਤੇ ਸਾਨੂੰ ਪਤਾ ਵੀ ਨਹੀਂ ਹੈਗਾ ਜੀ ਉਹਨਾਂ ਦਾ ਵੀ ਦੁੱਖ ਭੋਗਣਾ ਪੈਂਦਾ ਜੀ ਜਿਹੜੇ ਛੋਟੇ ਮੋਟੇ ਪਾਪ ਨੇ ਨਾ ਜੀ ਗੁਰਮੁਖੋ ਇਹ ਤੇ ਹੋ ਜਾਂਦੇ ਦੂਰ ਜਿਹੜੇ ਬੰਦਾ ਵੱਡੇ ਪਾਪ ਕਰ ਬੈਠਦਾ ਨਾ ਜੀ ਇਹ ਨੀਚੇ ਖਹਿੜਾ ਛੱਡਦੇ ਜੀ ਇਹ ਪਾਪਾਂ ਤੋਂ ਫਿਰ ਦੁੱਖ ਪੈਦਾ ਹੁੰਦਾ ਜੀ ਦੁੱਖ ਜੀ ਹਾਂਜੀ ਉਸ ਦੁੱਖ ਦੀ ਮਹਾਰਾਜ ਗੱਲ ਕਰਦੇ ਨਾਮ ਜਪਣ ਵਾਲਿਆਂ ਨਾਲ ਕੀ ਹੁੰਦਾ ਜੀ ਇੱਕ ਦਿਨ ਦਾ ਅੱਧੇ ਦਿਨ ਦਾ ਨਹੀਂ ਸਾਰੇ ਜਨਮਾਂ ਜਨਮਾਂ ਦਾ ਦੁੱਖ ਨਾਸ ਹੋ ਜਾਂਦਾ ਜੀ ਜਨਮ ਮਰਨ ਦੁੱਖ ਨਾਸਾ ਜਨਮ ਮਰਨ ਦੁੱਖ ਨਾਸਾ ਜਨਮ ਮਰਨ ਦੁੱਖ ਨਾਸਾ ਵਾਹਿਗੁਰੂ ਜਨਮ ਮਰਨ ਦੁੱਖ ਨਾਸਾ ਪਿਆਰ ਨਾਲ ਪੰਕਤੀ ਪੜੋ ਕੀ ਪਤਾ ਇੱਕ ਅੱਧੇ ਦਿਨ ਦਾ ਦੁੱਖ ਦੂਰ ਹੋ ਜਾਏ ਸਾਡਾ ਜੀ ਹਾਂਜੀ ਸੋ ਕਹੋ ਟਲ ਗੁਰ ਸੇਵੀਐ ਅਹਨਜ ਸਹਿਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁੱਖ ਜਨਮ ਮਰਨ ਦੁੱਖ ਜਾਏ ਇਹ ਸਵਈਆ ਸ਼ੁਰੂ ਪਤਾ ਕਿੱਥੋਂ ਹੁੰਦਾ ਜੀ ਅਮੇ ਦ੍ਰਿਸ਼ਟ ਸ਼ੁਭ ਕਰੇ ਹਰੇ ਅਗ ਪਾਪ ਸਕਲ ਮਲ ਸਤਿਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਗੁਰੂ ਅੰਗਦ ਸਾਹਿਬ ਦੀ ਪੱਟਾਂ ਨੇ ਲਿਖਿਆ ਜੀ ਗੁਰੂ ਸਾਹਿਬ ਦੀ ਅੰਮ੍ਰਿਤ ਦ੍ਰਿਸ਼ਟੀ ਬੰਦੇ ਨੂੰ ਸ਼ੁਭ ਬਣਾ ਦਿੰਦੀ ਹੈ ਜੀ ਸ਼ੁਭ ਬਣਾ ਦਿੰਦੀ ਬੜੇ ਵਿਗੜੇ ਤਿਗੜੇ ਬੰਦੇ ਜਿਨ੍ਹਾਂ 'ਤੇ ਗੁਰੂ ਦੀ ਦ੍ਰਿਸ਼ਟੀ ਪੈ ਗਈ ਉਹ ਸ਼ੁਭ ਬਣ ਗਏ ਜੀ ਉਹ ਵਧੀਆ ਬੰਦੇ ਬਣ ਗਏ ਜੀ ਅਮੇ ਅਦ੍ਰਿਸ਼ਟ ਸ਼ੁਭ ਕਰੇ ਹਰੇ ਅੱਗ ਗੁਰੂ ਦੀ ਦ੍ਰਿਸ਼ਟੀ ਕਰਦੀ ਕੀ ਜੀ ਅੱਗ ਕਹਿੰਦੇ ਪੁਰਾਣੇ ਜਨਮਾਂ ਦੇ ਕੀਤੇ ਹੋਏ ਪਾਪਾਂ ਨੂੰ ਜੀ ਉਹ ਨਾਸ ਹੁੰਦੇ ਪਾਪ ਹੁਣ ਹੋ ਰਹੇ ਪਾਪ ਸ਼ਕਲ ਮਲ ਸਾਰੀ ਮੈਲ ਦੂਰ ਹੋ ਜਾਏਗੀ ਜੀ ਅਮੇ ਅਦ੍ਰਿਸ਼ਟ ਸ਼ੁਭ ਕਰੇ ਹਰੇ ਅਗ ਪਾਪ ਸ਼ਕਲ ਮਲ ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ ਸਦਾ ਸੁਖ ਮਨ ਵਸੈ ਦੁਖ ਸੰਸਾਰ ਹੈ ਖੋਵੈ ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲਖ ਧੋਵੈ ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਇਹ ਗੱਪਾਂ ਨਹੀਂ ਹੈਗੀਆਂ ਜੀ ਜਿਹੜਾ ਬੰਦਾ ਭਾਵਨਾ ਨਾਲ ਗੁਰੂ ਦੇ ਦਰਸ਼ਨ ਕਰਦਾ ਉਹਦੇ ਦੁੱਖ ਨਾਸ ਹੁੰਦੇ ਨੇ ਜੀ ਹੁੰਦੇ ਨੇ ਜੀ ਅਤੇ ਤੁਹਾਡੇ 'ਚੋਂ ਕਈਆਂ ਦੇ ਹੋਏ ਹੋਣਗੇ ਜੀ ਇਹਦੇ 'ਚ ਅਤ ਕਥਨੀ ਹੈ ਜੀ ਕੋਈ ਜੀ ਜਿਨ੍ਹਾਂ ਗੁਰੂ ਦੇ ਪਿਆਰ ਨਾਲ ਕੀਤੇ ਦਰਸ਼ਨ ਉਹਨਾਂ ਦੇ ਕਈਆਂ ਦੇ ਦੁੱਖ ਦੂਰ ਹੋਏ ਹੋਣਗੇ ਜੀ ਹੁਣ ਇਹ ਗੱਲ ਦਾ ਪਤਾ ਕਿਵੇਂ ਲੱਗੇ ਜੀ ਦੁੱਖ ਤਾਂ ਸਾਡੇ ਤੱਕ ਗੁਰੂ ਜੀ ਪਹੁੰਚਣ ਹੀ ਨਹੀਂ ਦਿੰਦੇ ਜੀ ਤਾਂ ਫਿਰ ਪਤਾ ਨਹੀਂ ਲੱਗਦਾ ਗੁਰੂ ਸਾਹਿਬ ਦੇ ਦਰਸ਼ਨ ਕੀਤਿਆਂ ਕੋਈ ਨਾ ਕੋਈ ਫਾਇਦਾ ਕੋਈ ਨਾ ਕੋਈ ਲਾਭ ਹੋ ਹੀ ਜਾਂਦਾ ਹੈ ਤੁਸੀਂ ਮਹਾਰਾਜ ਦੀ ਹਾਜ਼ਰੀ 'ਚ ਬੈਠੇ ਕੋਈ ਨਾ ਕੋਈ ਫਲ ਤੁਹਾਨੂੰ ਮਿਲਣਾ ਜੀ ਸਵਾਓ ਪੰਕਤੀ ਪੜ੍ਹੋ ਫਿਰ ਕਥਾ ਵਾਲੇ ਪਾਸੇ ਆਈਏ ਆਖੋ ਸਾਰੇ ਜਨਮ ਮਰਨ ਦੁੱਖ ਨਾਸਾ ਜਨਮ ਮਰਨ ਦੁੱਖ ਨਾਸਾ ਜਨਮ ਮਰਨ ਦੁੱਖ ਨਾਸਾ ਵਾਹਿਗੁਰੂ ਜਨਮ ਮਰਨ ਦੁੱਖ ਨਾਸਾ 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 ਇਹ ਵੀ ਗੱਲ ਸਮਝਣੀ ਵੀ ਜਨਮ ਮਰਨ ਦੁੱਖ ਨਾਸਾ ਕਿਵੇਂ ਜੀ ਜਨਮ ਦੇ ਦੁੱਖ ਤੋਂ ਹੋ ਗਏ ਨਾ ਜੀ ਜਿਹੜੇ ਬੰਦੇ ਨੂੰ ਜਿਉਂਦਿਆਂ ਜੀ ਮਿਲਦੇ ਜੀ
ਤੇ ਮੌਤ ਤੋਂ ਬਾਅਦ ਵੀ ਬੰਦੇ ਨੂੰ ਬੜੇ ਦੁੱਖ ਮਿਲਦੇ ਜੀ, ਬਹੁਤ ਸਤਾ ਜੀ। ਜਿਹ ਮਹਾਂਭਿਆਨ ਦੂਤ ਜਮ ਦਲੈ, ਹਾਂਜੀ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਾਂਜੀ, ਮੌਤ ਤੋਂ ਬਾਅਦ ਵੀ ਬੜੇ ਦੁੱਖ ਮਿਲਦੇ। ਭੱਟ ਜੀ ਕਹਿੰਦੇ, ਭਾਈ ਤੁਸੀਂ ਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਿਆ ਕਰੋ, ਤੁਹਾਡੇ ਜਿਉਂਦਿਆਂ ਜੀ ਦੇ ਤੇ ਦੁੱਖ ਦੂਰ ਹੋਣਗੇ, ਮਰਨ ਤੋਂ ਬਾਅਦ ਵੀ ਤੁਹਾਨੂੰ ਦੁੱਖ ਕੋਈ ਨਹੀਂ ਆਏਗਾ ਜੀ। ਕਿੱਡੀ ਵੱਡੀ ਤਾਕਤ ਹੈ ਜੀ, ਜਨਮ ਮਰਨ ਦੁੱਖ ਜਾਏ, ਹਾਂਜੀ, ਜਨਮ ਦੇ ਤੇ ਮਰਨ ਤੋਂ ਬਾਅਦ ਵਾਲੇ ਸਾਰੇ ਦੁੱਖ ਜਿਹੜੇ ਉਹ ਚਲੇ ਜਾਂਦੇ ਜੀ। ਇਹ ਗੱਲਾਂ ਸੱਚੀਆਂ ਨੇ, ਕਿਤੇ ਐਵੇਂ ਨਾ ਸਮਝ ਲਿਓ ਵੀ ਅਖਰੀ ਅਰਥ ਕਰਕੇ ਬਾਬਾ ਤੁਰੀ ਜਾਂਦਾ, ਨਹੀਂ ਗੁਰਮੁਖੋ, ਇਹ ਗੱਲਾਂ ਸੱਚੀਆਂ। ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਿਆ ਕਰੋ। ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਤੁਹਾਡੀ ਜਿੰਨੀ ਵੱਡੀ ਭਾਵਨਾ ਹੋਏਗੀ ਤੁਹਾਨੂੰ ਓਨਾ ਵੱਡਾ ਹੀ ਫਲ ਮਿਲੇਗਾ ਜੀ। ਮਹਾਰਾਜ ਨੇ ਇਸ ਤਰ੍ਹਾਂ ਹੱਥ ਬੰਦ ਕਰ ਲਿਆ, ਗੁਰੂ ਨਾਨਕ ਸਾਹਿਬ ਨੇ ਅਹਿਮ ਮੁੱਠ ਬੰਦ ਕਰਕੇ ਨਾ, ਮਹਾਰਾਜ ਸਾਰਿਆਂ ਨੂੰ ਪੁੱਛਣ ਵੀ ਮੇਰੇ ਹੱਥ ਵਿੱਚ ਕੀ ਹੈ, ਅਤੇ ਬਾਬਾ ਬੁੱਢਾ ਸਾਹਿਬ ਨੇ ਵੀ ਉੱਤਰ ਦਿੱਤਾ, ਬਾਬਾ ਸ਼੍ਰੀ ਚੰਦ ਹੋਣਾ ਸਾਰਿਆਂ ਉੱਤਰ ਦਿੱਤਾ ਜੀ, ਅਤੇ ਮਹਾਰਾਜ ਭਾਈ ਲਹਿਣਾ ਜੀ ਕੋ ਆਏ ਜੀ, ਗੁਰੂ ਅੰਗਦ ਸਾਹਿਬ ਕੋ। ਹੁਣ ਉਹਨਾਂ ਦੀ ਭਾਵਨਾ ਬੜੀ ਵੱਡੀ ਸੀਗੀ। ਮਹਾਰਾਜ ਕਹਿੰਦੇ, ਪੁਰਖਾ ਆਹ ਮੇਰੇ ਹੱਥ 'ਚ ਕੀ ਹੈ? ਅਤੇ ਉਹਨਾਂ ਇਹ ਨਹੀਂ ਕਿਹਾ ਵੀ 9 ਰੁਪਈਏ ਨੇ ਤੁਹਾਡੇ ਹੱਥ 'ਚ, ਜਾਂ ਤੁਹਾਡੇ ਹੱਥ ਵਿੱਚ ਬਾਹਰੀ ਕੋਈ ਚੀਜ਼ ਹੈ। ਉਹ ਦੂਜੀ ਗੱਲ ਕੀਤੀ ਜੀ, ਕਹਿਣ ਲੱਗੇ, ਮਹਾਰਾਜ ਆਪ ਜੀ ਦੇ ਹੱਥ ਵਿੱਚ ਕਰੋੜਾਂ ਬ੍ਰਹਿਮੰਡਾਂ ਦੀਆਂ ਕਰੋੜਾਂ ਪਾਤਸ਼ਾਹੀਆਂ ਨੇ। ਕਹਿਣ ਲੱਗੇ, ਗੱਜ ਕੇ ਆਖੋ ਵਾਹਿਗੁਰੂ। ਗੁਰੂ ਅੰਗਦ ਸਾਹਿਬ ਜੀ ਨੇ ਆਖਿਆ, ਮਹਾਰਾਜ ਆਪ ਜੀ ਦੇ ਹੱਥ ਵਿੱਚ, ਇੱਕ ਹੱਥ ਵਿੱਚ ਕਰੋੜਾਂ ਬ੍ਰਹਿਮੰਡਾਂ ਦੀਆਂ, ਬ੍ਰਹਿਮੰਡ ਤੇ ਇੱਕ ਨਹੀਂ ਮਾਣ ਜੀ, ਤੇ ਖੁਸ਼ੀ ਵੀ ਇੱਕ ਨਹੀਂ ਮਾਣ, ਕਰੋੜਾਂ ਬ੍ਰਹਿਮੰਡਾਂ ਦੀਆਂ ਕਰੋੜਾਂ ਪਾਤਸ਼ਾਹੀਆਂ ਨੇ ਜੀ। ਤੇ ਮੈਂ ਬੇਨਤੀ ਕਰਾਂ, ਦੁਨੀਆਂ ਵਿੱਚ ਗੁਰਮੁਖੋ ਬੰਦਾ ਇੱਕ ਇੱਕ ਖੁਸ਼ੀ ਨੂੰ ਤਰਸਦਾ ਜੀ, ਇਸੇ ਤਰ੍ਹਾਂ ਨਾ ਜੀ, ਇੱਕ ਇੱਕ ਖੁਸ਼ੀ ਨੂੰ ਤਰਸਦਾ। ਪਰ ਤੁਸੀਂ ਗੁਰੂ ਨਾਲ ਜੁੜ ਜਾਓ, ਇੱਥੇ ਖੁਸ਼ੀਆਂ ਵੀ ਲੱਖਾਂ ਤੋਂ ਹੀ ਸ਼ੁਰੂ ਹੁੰਦੀਆਂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇੱਥੇ ਇੱਕ ਤੋਂ ਸ਼ੁਰੂਆਤ ਨਹੀਂ, ਇੱਥੇ ਲੱਖਾਂ ਤੋਂ ਸ਼ੁਰੂਆਤ ਹੁੰਦੀ ਹੈ ਜੀ। ਮਹਾਰਾਜ ਕਰੋੜਾਂ ਬ੍ਰਹਿਮੰਡਾਂ ਦੀਆਂ ਕਰੋੜਾਂ ਹੀ ਪਾਤਸ਼ਾਹੀਆਂ। ਮਹਾਰਾਜ ਕਹਿੰਦੇ, ਪੁਰਖਾ ਥੋੜ੍ਹੇ ਜਿਹੇ ਧਿਆਨ ਨਾਲ ਬੋਲ, ਮਹਾਰਾਜ ਸੱਚੀ ਮੁੱਚੀ ਤੁਹਾਡੇ ਹੱਥ ਵਿੱਚ ਕਰੋੜਾਂ ਬ੍ਰਹਿਮੰਡਾਂ ਦੀਆਂ ਕਰੋੜਾਂ ਪਾਤਸ਼ਾਹੀਆਂ। ਮਹਾਰਾਜ ਕਹਿੰਦੇ, ਪੁਰਖਾ ਜੇ ਤੈਨੂੰ ਸਾਡੇ ਹੱਥ ਵਿੱਚ ਕਰੋੜਾਂ ਬ੍ਰਹਿਮੰਡਾਂ ਦੀਆਂ ਕਰੋੜਾਂ ਪਾਤਸ਼ਾਹੀਆਂ ਵਿਖਣ ਦਈਆਂ, ਤੇ ਜਾਂ ਫਿਰ ਸਾਰੀਆਂ ਹੀ ਤੈਨੂੰ ਦਿੱਤੀਆਂ। ਕਹਿਣ ਲੱਗੀਆਂ, ਸਾਰੀਆਂ ਹੀ ਤੈਨੂੰ ਦਿੱਤੀਆਂ। ਗੱਜ ਕੇ ਆਖੋ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਜੇ ਤੈਨੂੰ ਇਹ ਨਜ਼ਰ ਆਉਂਦਾ ਤੇ ਸਾਰਾ ਕੁਝ ਤੈਨੂੰ ਦਿੱਤਾ। ਕਹਿਣ ਲੱਗੇ, ਸਭ ਪਾਤਸ਼ਾਹੀਆਂ ਤੈਨੂੰ ਦੇ ਦਿੱਤੀਆਂ ਜੀ। ਗੱਲ ਤੇ ਭਾਵਨਾ ਵੱਡੀ ਕਰਨ ਦੀ ਹੈ ਜੀ, ਭਾਵਨਾ ਵੱਡੀ ਕਰ ਲਓ, ਜੋ ਜੋ ਸੋਚੀ ਜਾਓਗੇ ਉਹ ਤੁਹਾਡੇ ਨਾਲ ਵਰਤੇਗਾ ਜੀ, ਪੱਕੀ ਗੱਲ ਵਰਤੇਗਾ ਜੀ। ਤੁਸੀਂ ਜੋ ਜੋ ਸੋਚੋਗੇ ਨਾ ਜੀ, ਉਹ ਤੁਹਾਡੇ ਨਾਲ ਹੋਣ ਲੱਗ ਪਏਗਾ ਜੀ। ਬਸ ਭਾਵਨਾ ਵੱਡੀ ਕਰ ਲਓ ਜੀ। ਸਵਾਬ ਜੀ ਬੜੇ ਪਿਆਰ ਨਾਲ ਗੁਰਬਾਣੀ ਦਾ ਕੀਰਤਨ ਸੁਣ ਰਹੇ ਸੀ। ਲੜੀ ਵਾਰ ਇਤਿਹਾਸ ਦੀ ਕਥਾ ਵਾਲੇ ਪਾਸੇ ਆਪਾਂ ਸੁਰਤੀਆਂ ਜੋੜੀਏ। ਜੋੜੋ ਹੱਥ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਲੜੀ ਵਾਰ ਕਥਾ ਚੱਲ ਰਹੀ ਹੈ। ਗੁਰੂ ਅਰਜਨ ਸਾਹਿਬ ਜੀ ਦੇ ਗੁਰਪੁਰਬ ਕਰਕੇ 4 ਦਿਨ ਫਿਰ ਮਹਾਰਾਜ ਸਾਹਿਬ ਜੀ ਦਾ ਪ੍ਰਸੰਗ ਹੀ ਆਪਾਂ ਵਿਚਾਰਦੇ ਰਹੇ, ਉਹ ਵੀ ਤੁਸੀਂ ਸੁਣਿਆ। ਆਮ ਜਿਹਾ ਬੰਦਾ ਦਰਬਾਰ ਸਾਹਿਬ ਸਰੋਵਰ ਦੀ ਸੇਵਾ ਕਰਕੇ ਕਿੱਡਾ ਮਹਾਨ ਬਣ ਗਿਆ ਜੀ। ਆਪ ਤੇ ਦਾਤ ਪ੍ਰਾਪਤ ਕੀਤੀ, ਗਾਂ ਦੂਜਿਆਂ ਨੂੰ ਦਾਤਾਂ ਵੰਡਣ ਵਾਲੇ ਬਣ ਗਏ ਜੀ। ਗੁਰੂ ਸਾਹਿਬ ਜੀ ਦੀਆਂ ਮਿਹਰਾਂ, ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਤੁਸੀਂ ਸੁਣੀਆਂ ਜੀ। ਉਹਦੇ ਤੋਂ ਬਾਅਦ ਫਿਰ ਤੁਸੀਂ ਸੁਣਿਆ ਮਹਾਰਾਜ ਨੇ ਕਿਸ ਤਰ੍ਹਾਂ ਉਹਨਾਂ 'ਤੇ ਕਿਰਪਾ ਕੀਤੀ। ਚਲੋ ਰਹੋ ਵਿਚਾਰ ਜੀ। ਇੱਧਰ ਮਹਾਰਾਜ ਪਟਨਾ ਸਾਹਿਬ ਦੀ ਧਰਤੀ 'ਤੇ ਅਵਤਾਰ ਧਾਰਿਆ ਦਸਵੇਂ ਪਾਤਸ਼ਾਹ ਨੇ। ਪਟਨਾ ਸਾਹਿਬ ਵਿੱਚ ਪੀਰ ਭੀਖਣ ਸ਼ਾਹ ਜੀ ਆਏ ਸੀਗੇ। ਪਟਨਾ ਸਾਹਿਬ ਵਿੱਚ ਇਹ ਗੱਲ ਬੜੀ ਪ੍ਰਸਿੱਧ ਹੋ ਗਈ ਹੈ ਵੀ ਮਾਂ ਗੁਜਰੀ ਜੀ ਦੇ ਲਾਲ ਵਿੱਚ ਕੋਈ ਨਾ ਕੋਈ ਵੱਖਰੀ ਤਾਕਤ ਹੈ ਜੀ। ਦਸਵੇਂ ਪਾਤਸ਼ਾਹ ਬਾਲ ਰੂਪ ਵਿੱਚ ਸਨ ਜੀ, ਅਤੇ ਮਹਾਰਾਜ ਵਿਹੜੇ ਵਿੱਚ ਖੇਡਦੇ ਹੁੰਦੇ ਸੀਗੇ। ਮਹਾਰਾਜ ਨੂੰ ਖੇਡਦਿਆਂ ਖੇਡਦਿਆਂ ਦੇ ਜਿਹੜਾ ਦਰਸ਼ਨ ਕਰਦਾ ਹੁੰਦਾ ਸੀ ਨਾ, ਅਤੇ ਉੱਚੀ ਨਹੀਂ ਬੋਲਣਾ ਜੀ, ਹੱਥ ਜੋੜ ਕੇ ਮਨ ਵਿੱਚ ਸੋਚਣਾ
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਕਲਾ ਵਰਤਾਉਣੀ ਵੀ ਉਹਦੀ ਉੱਥੇ ਹੀ ਭਾਵਨਾ ਪੂਰੀ ਕਰ ਦੇਣੀ ਜੀ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਰੋਗੀ ਠੀਕ ਹੋਏ ਜੀ। ਮੈਂ ਹਰ ਰੋਜ਼ ਬੇਨਤੀ ਕਰਦਾ ਗੁਰਮੁਖੋ ਦਸਵੇਂ ਪਾਤਸ਼ਾਹ ਧੁਰੋਂ ਹੀ ਗੁਰੂ ਨੇ ਜੀ। ਮਹਾਰਾਜ ਨੇ ਇੱਦਾਂ ਬੈਠੇ ਹੋਣਾ ਜੀ ਅਤੇ ਲੋਕਾਂ ਆ ਕੇ, ਮਹਾਰਾਜ ਦੀ ਉਮਰ ਅਜੇ 1 ਸਾਲ ਦੀ ਵੀ ਨਹੀਂ ਸੀ ਹੈਗੀ ਉਦੋਂ ਜੀ, ਅਤੇ ਸੰਗਤਾਂ ਨੇ ਆ ਕੇ ਅਰਦਾਸਾਂ ਕਰਨੀਆਂ, ਮਹਾਰਾਜ ਸਾਡਾ ਫਲਾਣਾ ਰੋਗ ਠੀਕ ਹੋ ਜਾਵੇ ਜੀ। ਗੁਰੂ ਸਾਹਿਬ ਨੇ ਉਹਨਾਂ ਦਾ ਰੋਗ ਉੱਥੇ ਠੀਕ ਕਰ ਦੇਣਾ ਜੀ। ਹਾਂਜੀ, ਇਹ ਮਹਾਰਾਜ ਸਾਹਿਬ ਨੇ ਬਚਪਨ ਵਿੱਚ ਗੱਲਾਂ ਵਰਤਾਈਆਂ ਜੀ। ਹੋਰ ਕੁਝ ਬਚਪਨ ਦੀਆਂ ਗੱਲਾਂ ਸੁਣੋ ਤੁਸੀਂ। ਪਿਛਲੇ ਜਿੱਥੋਂ ਕਥਾ ਆਪਾਂ ਰੋਕੀ ਸੀਗੀ ਜੀ, ਉੱਥੇ ਪ੍ਰਸੰਗ ਇਹ ਚੱਲ ਰਿਹਾ ਸੀ ਵੀ ਮਹਾਰਾਜ ਸੱਚੇ ਪਾਤਸ਼ਾਹ 1 ਸਾਲ ਦੀ ਉਮਰ ਹੋਈ, ਤੁਰਨਾ ਜਦੋਂ ਮਹਾਰਾਜ ਨੇ ਆਰੰਭ ਕੀਤਾ ਅਤੇ ਮਹਾਰਾਜ ਫਿਰ ਇਕੱਲੇ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਬਾਗ ਵਿੱਚ ਗਏ ਜੀ। ਸੱਚੇ ਪਾਤਸ਼ਾਹ ਜਿਹੜਾ ਬਾਗ ਦਾ ਮਾਲੀ ਸੀ ਨਾ ਜੀ, ਉਹ ਬਾਗ ਵਿੱਚ ਆ ਨਹੀਂ ਸੀ ਸਕਦਾ ਜੀ। ਉਹਦਾ ਕਾਰਨ ਇਹ ਹੈ, ਵਾਹਿਗੁਰੂ ਬਾਗ ਵਿੱਚੋਂ ਆ ਨਹੀਂ ਸੀ ਸਕਦਾ, ਬਾਗ ਛੱਡ ਕੇ ਜੀ ਫੁਰਸਤ ਨਹੀਂ ਸੀ ਮਿਲਦੀ ਹੁੰਦੀ। ਬਾਗ ਦਾ ਮਾਲੀ ਵੀ ਇਹ ਸੋਚਦਾ ਹੁੰਦਾ ਸੀਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤਰ ਬੜੇ ਕਰਾਮਾਤੀ ਨੇ, ਬੜੀਆਂ ਬਖਸ਼ਿਸ਼ਾਂ ਨੇ ਉਹਨਾਂ ਦੇ ਕੋਲ, ਬੜੀਆਂ ਰਹਿਮਤਾਂ ਨੇ ਉਹਨਾਂ ਦੇ ਕੋਲ, ਜੇ ਮੈਨੂੰ ਇੱਥੇ ਹੀ ਆ ਕੇ ਦਰਸ਼ਨ ਦੇ ਦੇਣ ਤਾਂ ਮੇਰਾ ਵੀ ਭਲਾ ਹੋ ਜਾਵੇ ਜੀ। ਅਤੇ ਬਾਲ ਮਹਾਰਾਜ ਨੂੰ ਕਹਿਣ ਲੱਗੇ ਵੀ ਮਹਾਰਾਜ ਆਪਾਂ ਬਾਗ ਵਿੱਚ ਜਾਣਾ। ਮਾਤਾ ਗੁਜਰੀ ਜੀ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਵੀ ਮਾਤਾ ਜੀ ਅਸੀਂ ਬਾਗ ਵਿੱਚ ਜਾਣਾ ਅਤੇ ਜਾਣਾ ਵੀ ਇਕੱਲਿਆਂ ਨੇ ਹੈ। ਮਾਤਾ ਗੁਜਰੀ ਜੀ ਕਹਿੰਦੇ ਨਹੀਂ, ਆਪਣੇ ਮਾਮਾ ਜੀ ਨੂੰ ਨਾਲ ਲੈ ਜਾਓ ਜੀ। ਮਾਮਾ ਕਿਰਪਾਲ ਚੰਦ ਜੀ ਦੇ ਨਾਲ ਦਸਵੇਂ ਪਾਤਸ਼ਾਹ ਫਿਰ ਬਾਗ ਵਿੱਚ ਆਏ ਜੀ। ਜਦੋਂ ਮਹਾਰਾਜ ਨੇ ਬਾਗ ਵਿੱਚ ਚਰਨ ਪਾਇਆ ਨਾ ਜੀ, ਅਤੇ ਮਹਾਰਾਜ ਜੀ ਦੀ ਉਮਰ ਅਜੇ 1 ਸਾਲ ਦੀ ਹੈ ਜੀ। ਭਾਈ ਸੰਤੋਖ ਸਿੰਘ ਜੀ ਲਿਖਦੇ ਬਾਗ ਵਿੱਚ ਜਿਹੜੇ ਮੋਰ ਸੀਗੇ ਜੀ, ਬਾਗ ਵਿੱਚ ਜਿਹੜੇ ਕਬੂਤਰ ਤੋਤੇ ਇਹੋ ਜਿਹੀਆਂ ਚੀਜ਼ਾਂ ਸਨ, ਉਹ ਦਸਵੇਂ ਪਾਤਸ਼ਾਹ ਦੇ ਆਸੇ ਪਾਸੇ ਆ ਕੇ ਘੁੰਮਣ ਲੱਗ ਪਏ ਜੀ ਸਾਰੇ ਜੀ। ਪਤਾ ਕਿਉਂ ਜੀ? ਬੰਦਿਆਂ ਨੂੰ ਤਾਂ ਭਾਵੇਂ ਨਾ ਪਤਾ ਹੋਏ ਜੀ, ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਦੀ ਉਮਰ ਭਾਵੇਂ ਬਾਲਕਾਂ ਵਾਲੀ ਹੈ, ਜੇ ਇਹਨਾਂ ਨੇ ਸਾਡੇ 'ਤੇ ਮਿਹਰ ਦੀ ਦ੍ਰਿਸ਼ਟੀ ਕੀਤੀ ਤਾਂ ਸਾਡਾ ਵੀ ਜਨਮ ਮਰਨ ਕੱਟਿਆ ਜਾਏਗਾ ਜੀ। ਉਹ ਜਾਨਵਰ ਵੀ ਮਹਾਰਾਜ ਦੇ ਆਲੇ ਦੁਆਲੇ ਨਾ ਜੀ ਪਹਿਲਾਂ ਪਾਉਂਦੇ ਨੇ ਜੀ, ਜਾਨਵਰ ਵੀ ਮਹਾਰਾਜ ਦੇ ਆਲੇ ਦੁਆਲੇ ਘੁੰਮ ਰਹੇ ਨੇ ਜੀ। ਅਤੇ ਬਾਗ ਦੇ ਮਾਲੀ ਨੇ ਮਹਾਰਾਜ ਵਾਸਤੇ ਸੋਹਣਾ ਫੁੱਲਾਂ ਦਾ ਸਿਹਰਾ ਮੰਗਾਇਆ ਜੀ। ਇੱਥੇ ਸਿੰਘ ਬੈਠੇ ਨੇ, ਮੈਂ ਬੜੀ ਵਿਸ਼ੇਸ਼ ਹੱਥ ਜੋੜ ਜੋੜ ਕੇ ਇਹਨਾਂ ਨੂੰ ਬੇਨਤੀ ਕਰਦਾ ਵੀ ਭਾਈ ਕੋਈ ਕੰਮ ਰਹਿ ਦੇ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਫੁੱਲਾਂ ਦਾ ਸਿਹਰਾ ਆਉਣਾ ਰੁਕਣਾ ਨਹੀਂ ਚਾਹੀਦਾ ਜੀ। ਕਿਉਂ? ਜਦੋਂ ਬੰਦਾ ਮਹਾਰਾਜ ਵਾਸਤੇ ਭਾਵਨਾ ਵੱਡੀ ਕਰੇਗਾ ਕੋਈ ਨਾ ਕੋਈ ਤਾਂ ਪ੍ਰਾਪਤੀ ਹੋਈ ਜਾਏਗੀ ਜੀ ਬੰਦੇ ਨੂੰ ਜੀ। ਹਾਂਜੀ, ਇਹੋ ਜਿਹੀ ਗੱਲ ਥੋੜ੍ਹੀ ਹੈ ਜੀ। ਨੇਮ ਨਾਲ ਤਾਂ ਦਰਸ਼ਨ ਕਰਨ ਵਾਲਿਆਂ ਦੇ ਭਾਗ ਨਹੀਂ ਮਾਣ ਜੀ, ਅਤੇ ਨੇਮ ਨਾਲ ਵਸਤੂ ਭੇਟਾ ਕਰਨ ਵਾਲਿਆਂ ਦੇ ਕਿੰਨੇ ਭਾਗ ਬਣ ਜਾਣਗੇ ਜੀ ਆਪੇ ਜੀ। ਹਾਂਜੀ, ਤੁਸੀਂ ਖੁਦ ਸਭ ਲਾ ਲਿਓ। ਮਾਲੀ ਨੇ ਬੜਾ ਸੋਹਣਾ ਫੁੱਲਾਂ ਦਾ ਹਾਰ ਤਿਆਰ ਕਰਕੇ ਨਾ ਜੀ ਮਹਾਰਾਜ ਦੇ ਗਲ ਵਿੱਚ ਪਾਇਆ ਜੀ, ਅਤੇ ਮਹਾਰਾਜ ਨੂੰ ਫਲ ਦਿੱਤੇ ਜੀ। ਮਹਾਰਾਜ ਨੇ ਉਹ ਫਲ ਸਾਰਿਆਂ 'ਚ ਵਰਤਾਏ। ਫਿਰ ਮਹਾਰਾਜ ਘਰ ਆਏ ਜੀ ਵਾਪਸ ਜੀ, ਅਤੇ ਜਦੋਂ ਘਰ ਆਏ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੀ ਸੁਮਤ ਵੇਖੋ ਜੀ। ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨੇ ਖੁਸ਼ੀ ਵਿੱਚ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਜੀ ਉਸ ਦਿਨ ਜੀ। ਕਿਉਂ? ਅੱਜ ਸਾਡੇ ਲਾਲ ਜੀ ਪਹਿਲੀ ਵਾਰੀ ਬਾਹਰ ਗਏ ਸੀ ਇਕੱਲੇ ਬਾਲਕਾਂ ਨਾਲ ਜੀ, ਕੜਾਹ ਪ੍ਰਸ਼ਾਦ ਦੀ ਦੇਗ ਕੀਤੀ। ਗੁਰਮੁਖੋ ਦਸਵੇਂ ਪਾਤਸ਼ਾਹ ਨੇ 101 ਅਰਦਾਸ ਲਿਖੀ ਖਾਲਸੇ ਦੀ ਜੀ, ਜਿਹੜੀ ਹਰ ਇੱਕ ਸਿੱਖ ਦੇ ਜੀਵਨ ਦੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਇੱਕ ਇਹ ਵੀ ਅਰਦਾਸ ਹੈ ਵੀ ਜਿਸ ਦਿਨ ਤੁਹਾਡਾ ਬਾਲਕ ਪਹਿਲੇ ਦਿਨ ਸਕੂਲ ਪੜ੍ਹਨ ਜਾਵੇ ਉਸ ਦਿਨ ਵੀ ਅਰਦਾਸ ਕਰਕੇ ਤੋਰਨਾ ਜੀ। ਜਿਸ ਦਿਨ ਤੁਹਾਡਾ ਬਾਲਕ ਪਹਿਲੇ ਦਿਨ ਬਾਹਰ ਖੇਡਣ ਜਾਵੇ ਉਸ ਦਿਨ ਵੀ ਅਰਦਾਸ ਕਰਕੇ ਤੋਰਨਾ, ਅਤੇ ਜਿਸ ਦਿਨ ਬਾਲਕ ਪਹਿਲੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਆਵੇ ਉਸ ਦਿਨ ਵੀ ਅਰਦਾਸ ਕਰਨੀ ਹੈ ਜੀ। ਅੱਛਾ ਵੇਖ ਲਿਓ, ਗੁਰੂ ਸਾਹਿਬ ਨੇ ਤੁਹਾਡੇ 'ਤੇ ਮਿਹਰਾਂ ਕੀਤੀਆਂ ਨੇ, ਹਾਂਜੀ ਸੰਤਾਨ ਦੀ ਦਾਤ ਬਖਸ਼ਿਸ਼ ਕੀਤੀ ਆ, ਮਹਾਰਾਜ ਸਾਰਿਆਂ 'ਤੇ ਮਿਹਰ ਕਰਨਾ। ਹਾਂਜੀ,
ਪਰ ਇਹ ਗੱਲ ਕਿਸੇ ਵਿਰਲੇ ਗੁਰਮੁਖ ਨੇ ਨੋਟ ਕੀਤੀ ਹੋਏਗੀ ਵੀ ਸਾਡੇ ਬੱਚੇ ਸਾਡੀ ਬੱਚੀ ਪਹਿਲੇ ਦਿਨ ਕਦੋਂ ਉਹਨਾਂ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਸੀਗੇ ਜੀ, ਜਾਂ ਅਸੀਂ ਆਪ ਹੀ ਵੇਖ ਲਈਏ ਜੀ, ਕਿਸੇ ਵਿਰਲੇ ਸਿੱਖ ਨੂੰ ਚੇਤਾ ਹੋਏਗਾ ਵੀ ਮੈਂ ਜ਼ਿੰਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਪਹਿਲੀ ਵਾਰੀ ਕਦੋਂ ਆਇਆ ਸਾਂ ਜੀ। ਕਿਸੇ ਵਿਰਲੇ ਸਿੱਖ ਨੂੰ ਚੇਤਾ ਹੋਏਗਾ ਜੀ, ਨਹੀਂ ਤਾਂ ਗੱਲਾਂ ਭੁੱਲ ਜਾਂਦੀਆਂ ਜੀ। ਮਹਾਰਾਜ ਨੇ ਇਹ ਸਾਰੀਆਂ ਗੱਲਾਂ ਲਿਖੀਆਂ ਅਰਦਾਸ ਵਿੱਚ। ਸਿੱਖ ਇਹ ਵੀ ਅਰਦਾਸ ਕਰੇ ਵੀ ਪਹਿਲੀ ਵਾਰੀ ਗੁਰੂ ਦੇ ਕੋਲ ਜਦੋਂ ਜਾਣਾ ਜੀ, ਸਕੂਲ ਜਾਣਾ, ਸਵਾਰੀ 'ਤੇ ਚੜ੍ਹਨਾ ਜੀ, ਉਦੋਂ ਵੀ ਅਰਦਾਸ ਕਰਨੀ ਹੈ ਜੀ। ਹਾਂਜੀ, ਉਦੋਂ ਘੋੜੇ ਲਿਖੇ ਆ ਜੀ, ਹੁਣ ਮੋਟਰਸਾਈਕਲ ਕਹਿ ਲਓ ਜੀ। ਜਦੋਂ ਮੋਟਰਸਾਈਕਲ 'ਤੇ ਪਹਿਲੇ ਦਿਨ ਚੜ੍ਹਾਉਣਾ ਉਦੋਂ ਅਰਦਾਸ ਕਰਨੀ ਚਾਹੀਦੀ ਹੈ ਜੀ। ਹਾਂਜੀ, ਇਹਦੇ ਨਾਲ ਕੀ ਐਕਸੀਡੈਂਟਾਂ ਤੋਂ ਬਚਾ ਰਹੇਗਾ ਜੀ ਬੰਦੇ ਦਾ। ਹਾਂਜੀ, ਬੜਾ ਕੁਝ ਹੁੰਦਾ ਜੇ। ਮੈਂ ਫੇਸਬੁੱਕ 'ਤੇ ਵੀਡੀਓ ਵੇਖ ਰਿਹਾ ਸਾਂ, ਬੱਚੇ ਜਾ ਰਹੇ ਜੀ ਮੋਟਰਸਾਈਕਲ 'ਤੇ, ਅਤੇ ਉਹ ਗੱਡੀ ਦਾ ਬੂਹਾ ਖੋਲ੍ਹਤਾ ਜੀ ਕਿਸੇ ਨੇ ਜੀ। ਹਾਂਜੀ, ਉਹ ਬੱਚਿਆਂ ਕੋਲ ਮੋਟਰਸਾਈਕਲ ਡੋਲ ਗਿਆ ਜੀ, ਸਾਹਮਣਿਓਂ ਟਰੱਕ ਆਇਆ, ਮੌਕੇ 'ਤੇ ਦੋਵੇਂ ਬੱਚੇ ਚੜ੍ਹਾਈ ਕੀਤੇ ਜੀ ਉੱਥੇ ਜੀ। ਪਰ ਜਦੋਂ ਗੁਰੂ ਕਾ ਸਿੱਖ ਸਾਰੇ ਕੰਮਾਂ ਵਿੱਚ ਕਰੇਗਾ ਅਰਦਾਸ, ਅਤੇ ਗੁਰੂ ਸਾਹਿਬ ਜੀ ਮਦਦ ਕਰਦੇ ਸਿੱਖ ਦੀ ਜੀ, ਸਹਾਇਤਾ ਕਰਦੇ। ਇਹ ਯਾਦ ਰੱਖਿਓ, ਇੱਥੋਂ ਤੱਕ ਮੈਂ ਤਾਂ ਗੁਰਮੁਖਾਂ ਨੂੰ ਸੁਣ ਰਿਹਾ ਸਾਂ, ਉਹ ਕਹਿੰਦੇ ਪੱਗ ਬੰਨਣ ਲੱਗਿਆਂ ਵੀ ਅਰਦਾਸ ਕਰਿਆ ਕਰੋ। ਅੱਜ ਕੇ ਆਖੋ, ਪੱਗ ਬੰਨਣ ਲੱਗਿਆਂ ਵੀ ਅਰਦਾਸ, ਦਸਤਾਰ ਸਜਾਉਣ ਲੱਗਿਆਂ ਵੀ ਅਰਦਾਸ ਕਰਨੀ। ਪਤਾ ਕੀ, ਮਹਾਰਾਜ ਤੁਹਾਡੀ ਕਿਰਪਾ ਨਾਲ ਦਸਤਾਰ ਸੋਹਣੀ ਸੱਜ ਵੀ ਜਾਏ ਅਤੇ ਜਗਤ ਵਿੱਚ ਮੈਲੀ ਹੋਣ ਤੋਂ ਬਚ ਵੀ ਜਾਏ ਜੀ। ਹਾਂਜੀ, ਅਰਦਾਸ ਮੈਲੀ ਵੀ ਹੋ ਜਾਂਦੀ, ਪੱਗ ਨੂੰ ਦਾਗ ਲੱਗਦਾ ਕਿ ਨਹੀਂ ਲੱਗਦਾ ਜਦੋਂ ਬੰਦਾ ਮਾੜਾ ਕੰਮ ਕਰਦਾ ਜੀ। ਅਰਦਾਸ ਦਸਤਾਰ ਸਜਾਉਣ ਲੱਗਿਆਂ ਕਰਨੀ ਹੈ, ਤੁਹਾਡੀ ਕਿਰਪਾ ਨਾਲ ਸੋਹਣੀ ਸੱਜ ਵੀ ਜਾਏ ਅਤੇ ਜਗਤ ਦੀ ਮੈਲ ਲੱਗਣ ਤੋਂ ਬਚ ਵੀ ਜਾਏ ਜੀ। ਹਰ ਕੰਮ ਕਰਨ ਲੱਗਿਆਂ ਅਰਦਾਸ। ਮਹਾਰਾਜ ਦਸਵੇਂ ਪਾਤਸ਼ਾਹ ਪਹਿਲੇ ਦਿਨ ਜਦੋਂ ਐ ਪਟਨਾ ਸਾਹਿਬ ਆਏ ਨਾ ਜੀ, ਘੁੰਮ ਕੇ ਸਾਰਾ ਬਾਲਕਾਂ ਦੇ ਨਾਲ, ਆਪਣੀ ਫੌਜ ਦੇ ਨਾਲ, ਅਤੇ ਮਾਤਾ ਗੁਜਰੀ ਜੀ ਨੇ ਅਤੇ ਮਾਤਾ ਨਾਨਕੀ ਜੀ ਨੇ ਸ਼ੁਕਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਜੀ। ਹਾਂਜੀ, ਵੀ ਬੜਾ ਭਾਗਾਂ ਵਾਲਾ ਦੇਣਾ ਹੈ ਜੀ। ਹੁਣ ਇਹਦੇ ਤੋਂ ਅੱਗੇ ਪ੍ਰਸੰਗ ਸੁਣਨਾ ਬੜੇ ਧਿਆਨ ਨਾਲ ਜੀ, ਥੋੜ੍ਹਾ ਜਿਹਾ ਸਮਾਂ ਆਪਣਾ ਰਹਿ ਗਿਆ ਜੀ ਕਥਾ ਦਾ। ਸੋ ਬੜੇ ਪਿਆਰ ਨਾਲ ਜੋੜੋ ਹੱਥ, ਦਸਵੇਂ ਪਾਤਸ਼ਾਹ ਦਾ ਧਿਆਨ ਧਰੋ, ਬਾਲ ਰੂਪ ਦਾ ਧਿਆਨ ਧਰੋ। ਵੱਡਿਆਂ ਹੋਣ ਵਾਲੇ ਪ੍ਰਸੰਗ ਤਾਂ ਤੁਸੀਂ ਸੁਣੇ ਆ, ਸਮਾਂ ਮੈਂ ਦੱਸ ਇਹਨਾਂ ਪ੍ਰਸੰਗਾਂ 'ਤੇ ਤਾਲ ਲਾ ਰਿਹਾ ਵੀ ਇਹ ਜਿਹੜੀ ਕਥਾ ਲੰਘ ਗਈ ਸੋ ਲੰਘ ਗਈ ਜੀ। ਹਾਂਜੀ, ਮਹਾਰਾਜ ਦੇ ਬਾਲ ਰੂਪ ਦੇ ਵੀ ਪ੍ਰਸੰਗ ਸੁਣੋ। ਮਹਾਰਾਜ ਉਦੋਂ ਕਿਵੇਂ ਉੱਠਦੇ ਹੋਣਗੇ, ਕਿਵੇਂ ਗੱਲਾਂ ਕਰਦੇ ਹੋਣਗੇ, ਕੀ ਕਰਦੇ ਹੋਣਗੇ, ਹਾਂਜੀ ਉਹ ਸਾਰਾ ਕੁਝ। ਨੇਤਰ ਬੰਦ ਰੱਖਿਓ, ਨਾਲ ਨਾਲ ਦਰਸ਼ਨ ਵੀ ਹੋਣਗੇ ਜੀ। ਭਾਈ ਸੰਤੋਖ ਸਿੰਘ ਜੀ ਨੇ ਐਸੀ ਕੀ, ਉਹਨਾਂ ਦੀ ਲੇਖਣੀ ਐਸੀ ਗੁਰੂ ਦੀ ਕਿਰਪਾ ਵਰਤਦੀ ਹੈ। ਜੋੜੋ ਹੱਥ, ਆਖੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਜਿਸ ਤਰੀਕੇ ਨਾਲ ਗੱਜ ਕੇ ਗੁਰੂ ਦਾ ਨਾਮ ਲੈਣਾ ਚਾਹੀਦਾ ਉਵੇਂ ਨਹੀਂ ਬਾਪਾਂ ਲੈ ਰਹੇ ਜੀ। ਹੈ ਸਾਡੇ ਹੋਣ ਸਤਿਗੁਰੂ, ਸਾਡੇ 'ਤੇ ਕਰਕੇ ਗਏ ਹੋਣ ਇੰਨੀ ਬਖਸ਼ਿਸ਼, ਆਪਾਂ ਫਿਰ ਗੁਰੂ ਦਾ ਨਾਮ ਢਿੱਲਾ ਲਈਏ ਜੀ। ਹਾਂਜੀ, ਗੱਜ ਕੇ ਆਖੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ, ਫਿਰ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ, ਸ਼੍ਰੀ ਵਾਹਿਗੁਰੂ ਜੀ ਦੋਹਰਾ। ਖਾਨ ਪਾਨ ਕਰ ਸਤਿਗੁਰੂ, ਸੁੱਠ ਪਰ ਅੰਕ ਪਰ ਸੈਨ। ਮਹਾਰਾਜ ਮੱਖਣ ਨਾਲ ਪ੍ਰਸ਼ਾਦਾ ਛਕਦੇ ਹੁੰਦੇ ਸੀਗੇ ਜੀ, ਦਸਵੇਂ ਪਾਤਸ਼ਾਹ ਨਾ ਜੀ, ਖੁੱਲ੍ਹੇ ਮੱਖਣ ਨਾਲ ਪ੍ਰਸ਼ਾਦਾ ਛਕਣਾ। ਆ ਹੁਣ ਜਿਹੜੇ ਨੌਜਵਾਨ ਨੇ ਤੇ ਲਾਗੇ ਨਹੀਂ ਜਾਂਦੇ ਜੀ ਇਹੋ ਜਿਹੀਆਂ ਚੀਜ਼ਾਂ ਦੇ ਜੀ। ਹਾਂਜੀ, ਬਚਪਨ ਤੋਂ ਹੀ ਜੀ ਪਤਾ ਨਹੀਂ ਕੀ ਡਰ ਆਉਂਦਾ ਜੀ ਇਹਨਾਂ ਨੂੰ। ਮਹਾਰਾਜ ਖੁੱਲ੍ਹੇ ਮੱਖਣ ਨਾਲ ਪ੍ਰਸ਼ਾਦਾ ਛਕਦੇ ਹੁੰਦੇ ਸੀ, ਅਤੇ ਮਾਤਾ ਜੀ ਵੀ ਬੜੀ ਰੀਝ ਨਾਲ ਛਕਾਉਂਦੇ ਹੁੰਦੇ ਸੀ ਪ੍ਰਸ਼ਾਦਾ ਜੀ। ਹਾਂਜੀ, ਮਾਤਾ ਜੀ ਨੇ ਵੀ ਰੀਝ ਨਾਲ ਪ੍ਰਸ਼ਾਦਾ ਛਕਾਉਣਾ ਜੀ।
खुले मखण नाल प्रशादा छकिया महाराज ने आके जी गज के आखो वाहेगुरु। हाँ जी महाराज साहब जी की उम्र साल तो डेढ़ साल के अंदर हैगी है जी। हाँ जी खुला प्रशादा छकिया सच्चे पातशाह ने मन भाउंदा प्रशादा छकिया जी। ते सुठ परयंक पर सैन ते महाराज सच्चे पातशाह पलंगे ते हैं आराम नाल लम्मे पै गए जी। हाँ जी सुख सो सकल बिताए कै उठी उठे मिट्टी जब रैन। ते मैं उस दिन भी बेनती की सी गुरमुखो दसवें पातशाह दा जीवन एहो जिहा ते जिन्ना चिर महाराज का बचपन सी बचपन विच एक बार भी दसवें पातशाह आम बालकां दी तरह रोए नहीं सीगे जी। आम बालक रो पेंदे निक्की निक्की गल ते जी। महाराज ना कदी महाराज ने माता जी नूं खजाया ते ना ही कदी रोए जी। ओदा कारण यह है गुरु ते रोंदियां होया नूं हसाउण आए ने जी। उन्हां किवें रोणा जी। महाराज ऐ अमृत वेले ना जी उठ के ते बैठ गए जी चौंकड़ा मार के पलंगे ते। हाँ जी सवैया सोच शनान जथा वस कीनत बालक शाहुन के पुने आए। उत्थे फिर भाई संतोख सिंह जी लिखते ने कहन लगे फिर माता जी ने तैयार किया जी महाराज नूं पीले रंग दे बस्तर महाराज नूं पाउंदे हुंदे सी माता जी। सोच शनान जथा वस कीनत महाराज ने सोच शनान किया बालक शाहन के पुन आए। पगाले निके निके बच्चे जेड़े महाराज दे दोस्त सीगे जी। हाँ जी ओ फिर महाराज दे घर विच आ गए जी। हाँ जी कै मन भावत भोजन को मिल आपस में शुभ खेल मचाए। महाराज माता जी नूं पता की कहंदे हुंदे सीगे भी प्रशादा मैं कल्या ने नहीं छकना जी। महाराज दी वेखो कैसी खेड सी दसवें पातशाह दी। महाराज माता जी नूं कहंदे हुंदे सी प्रशादा कल्या नहीं छकना इन्हां नूं भी नाल छकाओ जी। हाँ जी नहीं तो मावा अपने पुत धी नूं प्रशादा छका के तो फिर बाहर भेज दियां। महाराज ने कहना पंगत लाओ इत्थे सारे। हाँ जी माता जी ने सारिया नूं प्रशादा छकाउणा फिर महाराज खेडण दा प्रोग्राम बनाउंदे हुंदे सीगे जी। हाँ जी एक हुतो सिस बाग कहयो तिस श्री गुरु जी सलता समुदाय। साहब जादा जी सारे कहते हुंदे सीगे कई तो गुरु जी भी कहते हुंदे हुंदे सी महाराज नूं। कहन लगा एक बालक कहन लगा साहबजादा जी साडे कोल एक बड़ी सोहनी बेड़ी है। हाँ जी आपने धाम की कीन तरी अब लाख जथा बिचरे सब थाए। ते ओ बड़ा सोहना गंगा दरिया सी ना जी लागे जी गंगा नदी ओदे विच फिर सैर बड़ी सोहनी उस बेड़ी च बह के हुंदी सी ते बालकां नूं इन्हां चीज़ां दा आनंद बड़ा आउंदा जी। ਉਹ ਮਹਾਰਾਜ ਦਾ ਦੋਸਤ ਦਸਵੇਂ ਪਾਤਸ਼ਾਹ ਦਾ ਮਹਾਰਾਜ ਨੂੰ ਕਹਿਣ ਲੱਗਾ ਸਾਹਿਬਜ਼ਾਦਾ ਜੀ ਆਪਾਂ ਤੁਸੀਂ ਅੱਜ ਕਰੋ ਹਾਂ ਕਿਰਪਾ ਸਾਡੇ ਨਾਲ ਚੱਲੋ ਆਪਾਂ ਸਾਰੇ ਇਕੱਠੇ ਬਹਿ ਕੇ ਬੇੜੀ ਦੀ ਸੈਰ ਕਰੀਏ ਜੀ। ਹਾਂਜੀ ਆਹ ਪਟਨਾ ਸਾਹਿਬ ਵਿੱਚ ਜਿਹੜੀ ਗੰਗਾ ਜਾ ਰਹੀ ਭਾਗਾਂ ਵਾਲੀ ਹੈ ਜੀ ਇਹਦੇ ਵਿੱਚ ਸਾਡੇ ਮਹਾਰਾਜ ਸੱਚੇ ਪਾਤਸ਼ਾਹ ਬਾਲ ਰੂਪ ਵਿੱਚ ਸੈਰ ਕਰਦੇ ਰਹੇ ਜੀ। ਹਾਂਜੀ ਮੋਪਿਤ ਭੀ ਚਹਿ ਕੈ ਸੁਨ ਭਣਿਓ ਪੰਕਜ ਆਪਨ ਦੇਹੁ ਛੁਹਾਇ। ਅਸੀਂ ਨਵੀਂ ਬੇੜੀ ਬਣਵਾਈ ਹੈ ਤੇ ਮਹਾਰਾਜ ਮੇਰਾ ਪਿਤਾ ਵੀ ਚਾਹੁੰਦਾ ਹੈ ਵੀ ਉਸ ਬੇੜੀ ਵਿੱਚ ਆਪ ਜੀ ਦੇ ਚਰਨ ਪੈ ਜਾਣ ਜੀ। ਕਿਉਂ ਪਤਾ ਸੀਗਾ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤਰ ਜਿੱਥੇ ਜਾਂਦੇ ਉੱਥੇ ਰਹਿਮਤਾਂ ਵਰਸਦੀਆਂ ਜੀ। ਉਹ ਬੱਚਾ ਮਹਾਰਾਜ ਨੂੰ ਕਹਿ ਰਿਹਾ ਮਹਾਰਾਜ ਮੇਰੇ ਪਿਤਾ ਦੀ ਵੀ ਇੱਛਾ ਵੀ ਤੁਸੀਂ ਉਸ ਬੇੜੀ ਵਿੱਚ ਬੈਠੋ। ਹਾਂਜੀ ਖੇਲ ਕਰੇ ਜਲ ਵਿੱਚ ਫਿਰੇ ਨਵ ਕਾਸੂ ਤਰੇ ਬਹੁ ਦੂਰ ਭਜਾਏ। ਤੇ ਮਹਾਰਾਜ ਕਹਿੰਦੇ ਕਿੰਨੀ ਕੁ ਤੇਜ਼ ਚਲਾਉਂਦਾ ਤੇਰਾ ਬਾਪੂ ਬੇੜੀ। ਹੱਜ ਕੇ ਆਖੋ ਵਾਹਿਗੁਰੂ ਜਿਵੇਂ ਗੱਲਾਂ ਕਰਦੇ ਬਾਲਕ ਕਿੰਨੀ ਕੁ ਤੇਜ਼ ਚਲਾਉਂਦਾ। ਤੇ ਫਿਰ ਉਹਨੇ ਦੱਸਿਆ ਮਹਾਰਾਜ ਮੈਂ ਇੱਕ ਵਾਰੀ ਬੈਠਾ ਸਾਂ ਮੇਰੇ ਪਿਤਾ ਜੀ ਬਹੁਤ ਤੇਜ਼ ਬੇੜੀ ਚਲਾਉਂਦੇ ਬਹੁਤ ਤੇਜ਼। ਮਹਾਰਾਜ ਕਹਿੰਦੇ ਲਾਗੇ ਲਾਗੇ ਤਾਂ ਨਹੀਂ ਰੱਖੂ। ਕਹਿਣ ਲੱਗੇ ਨਹੀਂ ਮਹਾਰਾਜ ਬੜੀ ਦੂਰ ਤੱਕ ਲੈ ਜਾਣਗੇ ਸਾਨੂੰ। ਹਾਂਜੀ ਇਉਂ ਸੁਣ ਕੇ ਸਭ ਬਾਲ ਭਣੇ ਗੁਰੂ ਜੀ ਚਲੀਏ ਇਹ ਨੀਕ ਬਤਾਏ। ਉਹ ਮਹਾਰਾਜ ਦਸਵੇਂ ਪਾਤਸ਼ਾਹ ਤਾਂ ਜੇ ਤਿਆਰ ਹੋਣ ਦੇ ਸੀ ਪਰ ਗੁਰੂ ਸਾਹਿਬ ਦੇ ਨਾਲ ਦੇ ਜਿਹੜੇ ਸਾਥੀ ਸੀ ਨਾ ਜੀ ਉਹ ਵੀ ਫਿਰ ਮਹਾਰਾਜ ਨੂੰ ਫੋਰਸ ਕਰਨ ਲੱਗੇ ਜੀ ਜ਼ੋਰ ਪਾਉਣ ਲੱਗੇ ਮਹਾਰਾਜ ਚੱਲੋ ਸਾਹਿਬਜ਼ਾਦਾ ਜੀ ਚੱਲੋ
तो ही बेड़ी च बैठोगे सानू भी बेड़ी का झूठा मिल जू, नहीं तो सानू किन्ने बेड़ी का झूठा देना जी, पैसे लगते होंगे ना जी। गो वाहे गुरु महाराज वास्ते तो फ्री ही जाए सारा कुछ जी, गुरु साहब वास्ते जी। चलो कह लगे ताडे बाने सानू भी झूठा मिल जू। हाँ जी, बुझ कै मात कृपाल को संग लै गौन करे उदारे आवन थाए। महाराज फिर आ गए जी माता गुजरी जी दे कोल, ते माता गुजरी जी मक्खन कढ रहे सी महाराज वास्ते जी। अज के आखो वाहिगुरु, माता गुजरी जी मक्खन कढ रहे सी महाराज वास्ते। ते महाराज आके ना जी बड़े टौर नाल जी, हाँ जी महाराज माता जी नूं कहन लगे, माता जी असी बेड़ी की सैर करन चले हाँ जी। पुछया नहीं भी जाइए कि ना जाइए जी, भी कितने माता जी रोक ही ना देड़। महाराज ने माता जी नूं दसिया, कहन लगे माता जी अहीं चलने बेड़ी की सैर करने। माता जी कहिंदे कल्ले जाओगे? कहन लगे नाल दोस्त ने। ते माता जी कहन लगे इस तरह करो अपने मामा जी नूं नाल लै जो जी, मामा कृपाल चंद जी नूं उन्हां नूं नाल लै जो। महाराज कहिंदे ठीक है। मामा कृपाल चंद जी दे भाग वेखो, जिस गुरु जी दे दर्शन करन लई लोक तरसदे ने जी, मामा कृपाल चंद जी महाराज दी उंगली फड के महाराज नूं लै के जा रहे जी। हाँ जी, ये आपो अपनी भगती हुंदी है जी, ये आम गल्लां नहीं हैगियां जी। ते मामा कृपाल चंद जी दी उंगल फड के ऐ निक्का जिहा शरीर, पीले रंग दे कपड़े पाए, मोटा जिहा थोड़ा जिहा शरीर महाराज दा, हाँ जी, ते ऐ गोरा रंग। महाराज साहब सच्चे पातशाह गलियां विच बालकां दे नाल तुरे जा रहे ने जी। हाँ जी, सेवक संग अनेक समेत विवेक के सागर जात पए, ज्ञान दे सागर। धन गुरु गोबिंद सिंह साहब महाराज मानो अपने सेवकां दे नाल तुरे जा रहे हो जी। तुसीं वेखो महाराज किस तरह तुरदे होणगे जी, धरती किन्ने भागां वाली होएगी जी। मामा कृपाल चंद जी महाराज की उंगल फड़ के महाराज नूं लई जा रहे जी। ते महाराज का फुरना पता की बनता जी, कज के आखो वाहेगुरु भी आ मामा कृपाल चंद साडी उंगल छड दे किसे तरीके ना, कल्ले ही तुर गए जी। पर मामा कृपाल चंद जी की ड्यूटी लगी भी उंगल नहीं छड़नी, ते महाराज नाल नाल तुर रहे दसवें पातशाह धन गुरु गोबिंद सिंह साहब। हाँ जी, शाहू ने आन प्रसाद धरे अरदास करी बरताए दए। ते ओ जिदी बेड़ी सी ना जी, ओनू भी पता ही भी रूप बालकां वाला साचे है भी ये राबी ने। हाँ जी, जदों महाराज ओदी बेड़ी च चरण पाउन लगे ना, ओ इन्ना खुश होया भी अज आ गए बेड़ी विच सैर करन लई, ओने कड़ा प्रसाद दी देग वरताई जी सारिआं नूं जी। हाँ जी, ते बालक ते कड़ा प्रसाद छक के खुश बनाउंदे जी। हाँ जी, वो वध भी मंगदे जी फिर जी। ते महाराज दे नाल जिन्ने बालक ने सारियां खुला प्रसाद छकिया जी। हाँ जी, श्री पद पंकज चार उठाए टिकाए पहले नव का पैथे। ते महाराज दे चरणा च ना सुरत जोड़ो, ऐ निके निके चरण होणगे जी उदो महाराज दे, बहुते वड्डे नहीं चरण भावें निके होण वड्डे होणे, ते शरीर की गल है सानू ते उन्हां चरणा दा आसरा ना जी। हाँ जी, महाराज ने ऐ चरण चुकिया एक, ते हौली जी उस शाह दी बेड़ी विच चरण रखिया जी, ओदी ते बेड़ी पवित्र हो गई जी। हाँ जी, बैठ चलावत भेजल मैं मुद होत उदोत समूह लिए। ते गज के आखो वाहेगुरु, फिर दोवें चरण रखे, ते महाराज बेड़ी विच अगे बैठ गए, बाकी बच्चे सारे पिछे। ते महाराज बेड़ी चलाउण वाले नूं पता की कहिंदे, महाराज कहिंदे भाई आ आ ते कहिंदा सी भी तुसीं तेज बड़ी चलाउंदे, तुसीं हौली हौली चला रहे हो, हैं तेज चला थोड़ी जी। ओह फिर महाराज दा हुक्म सुन के, महाराज दा हुक्म नहीं ना मोड़ सकदा जी। हाँ जी, ओह फिर महाराज दा हुक्म सुन के ना दसवें पातशाह दा, ते चप्पू तेज मारता जी, बे बेड़ी तेज चले। हाँ जी, तीर तजे तर नी तर कै जल माहे चली गुर वाक उचारे। महाराज उच्ची उच्ची कहन तेज चला भाई, ओ जतन करे, फिर महाराज कहन तेज चला, हौली हौली करदिया किनारा छड के दूजे पासे बेड़ी चले गई जी।
ਹੁਣ ਮਹਾਰਾਜ ਨਾ ਜੀ ਗੰਗਾ ਦੇ ਵਿੱਚ ਘਰ ਆ ਗਏ, ਗੰਗਾ ਵੀ ਭਾਗਾ ਵਾਲੀ ਜੀ ਅੱਜ ਆਖੋ। ਗੁਰੂ ਰਾਮਦਾਸ ਸਾਹਿਬ ਕਹਿੰਦੇ ਗੰਗਾ ਜਮਨਾ ਗੋਦਾਵਰੀ ਸੁਰਸਤੀ ਤੇ ਕਰਹੇ ਉਦਮ ਧੂੜ ਸਾਧੂ ਕੀ ਤਾਈ। ਇਹ ਤੇ ਉਦਮ ਕਰਨ ਦੇ ਵੀ ਕਿਸੇ ਗੁਰਮੁਖ ਸਾਧੂ ਦੀ ਚਰਨ ਧੂੜ ਮਿਲ ਜੇ ਤੇ ਅੱਜ ਗੰਗਾ ਜੀ ਦੇ ਭਾਗ ਵੇਖੋ, ਉਹਨਾਂ ਨੂੰ ਖੁਦ ਦਸਵੇਂ ਪਾਤਸ਼ਾਹ ਆਪ ਵਿੱਚ ਬਹਿ ਕੇ ਨਵਾਜ ਰਹੇ ਨੇ ਜੀ। ਮਹਾਰਾਜ ਬੇੜੀ 'ਚ ਬੈਠੇ ਵੇਖਣ ਦੇ ਸਾਰਿਆਂ ਵੱਲ ਜੀ, ਬਾਲਕਾਂ ਵੱਲ ਜੀ, ਪੀਲੇ ਰੰਗ ਦੇ ਬਸਤਰ ਪਾਏ, ਛੋਟਾ ਜਿਹਾ ਦਸਤਾਰਾ ਸਜਾਇਆ, ਮਾਤਾ ਜੀ ਕਲਗੀ ਸਜਾ ਕੇ ਰੱਖ ਦਿੰਦੇ ਸੀ ਮਹਾਰਾਜ ਨੂੰ ਜੀ। ਡੇਢ ਕੁ ਸਾਲਾਂ ਦੀ ਉਮਰ, ਬਚਨ ਮਹਾਰਾਜ ਕਰਦੇ ਆਮ ਬਾਲਕਾਂ ਵਾਂਗੂ ਨਹੀਂ, ਬਹੁਤ ਤੇਜ਼ ਤਰਾਤ ਬਚਨ ਕਰਦੇ ਜੀ। ਤੇ ਇਹ ਸਾਰਿਆਂ ਵੱਲ ਵੇਖ ਰਹੇ ਦਸਵੇਂ ਪਾਤਸ਼ਾਹ। ਹਾਂਜੀ। ਦੁਆ ਦਿਨ ਮੈਂ ਨਵ ਕਾ ਹਮਰੀ ਹੋਏ ਤਾਂ ਪਰ ਬੈਠ ਧਰੈ ਵਿੱਚ ਧਾਰੇ। ਰੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਹਾਂਜੀ। ਉੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਇੱਕ ਫੁਰਨਾ ਵੀ ਬਣਾ ਰਹੇ ਜੀ। ਬੜੇ ਧਿਆਨ ਨਾਲ ਸੁਣਿਓ, ਰੱਜ ਕੇ ਆਖੋ ਵਾਹਿਗੁਰੂ। ਹਾਂਜੀ। ਇਹ ਜਿਹੜੀ ਬੇੜੀ ਹੈ ਨਾ ਜੀ, ਮਹਾਰਾਜ ਨੇ ਫੁਰਨਾ ਬਣਾਇਆ ਵੀ ਦੋ ਦਿਨਾਂ ਨੂੰ ਇਹ ਬੇੜੀ ਪੱਕੀ ਸਾਡੇ ਘਰ ਆ ਜਾਏਗੀ। ਕਹਿਣ ਲੱਗੇ ਮਹਾਰਾਜ ਨੇ ਫੁਰਨਾ ਬਣਾ ਲਿਆ, ਸਾਡੇ ਘਰ ਆ ਜਾਏਗੀ ਦਾ ਮਤਲਬ ਇਹ ਬੇੜੀ ਸਾਡੀ ਹੋ ਜਾਏਗੀ। ਹਾਂਜੀ। ਇਹ ਫੁਰਨਾ ਬਣਾਇਆ ਜੀ, ਉਹ ਤੁਸੀਂ ਸੁਣਿਓ ਵੀ ਇਹਨੇ ਬੇੜੀ ਫਿਰ ਮਹਾਰਾਜ ਨੂੰ ਪੱਕੀ ਕਿਵੇਂ ਦੇਣੀ ਹੈ ਜੀ। ਇਹ ਬੇੜੀ ਸਾਡੀ ਹੋ ਜਾਣੀ ਹੈ ਤੇ ਬੇੜੀ ਵਿੱਚ ਪਾਣੀ ਪੂਰਾ ਭਰ ਕੇ ਤੇ ਵਿੱਚ ਤਾਰੀਆਂ ਲਾਇਆ ਕਰਾਂਗੇ ਜੀ। ਅੱਜ ਕਿਹਾ ਕੋ ਵਾਹਿਗੁਰੂ। ਹਾਂਜੀ। ਮਹਾਰਾਜ ਇਹ ਵੀ ਫੁਰਨਾ ਬਣਾਉਂਦੇ, ਫਿਰ ਮਹਾਰਾਜ ਫੁਰਨਾ ਬਣਾਉਂਦੇ ਵੀ ਕਦੀ ਕਦੀ ਗੰਗਾ 'ਚ ਵੀ ਲੈ ਦਿਆ ਕਰਾਂਗੇ ਇਹਨੂੰ। ਹਾਂਜੀ। ਤੇ ਸੈਰ ਕਰਿਆ ਕਰਾਂਗੇ, ਆਪਣੀ ਹੋ ਜਾਣੀ ਹੈ ਜੀ ਹੁਣ ਜੀ। ਹਾਂਜੀ। ਸ਼ਾਹੂ ਕਹਿਓ ਕਰ ਜੋਰ ਤਬੈ ਇਹ ਆਪ ਕੀ ਹੈ ਲਿਹੋ ਸਾਂਝ ਸਕਾਰੇ। ਗੱਜ ਕੇ ਆਖੋ ਵਾਹ, ਫਿਰ ਆਖੋ ਜੀ। ਤੇ ਮਹਾਰਾਜ ਨੇ ਬਚਨ ਕਰ ਹੀ ਦਿੱਤਾ ਜੀ। ਮਹਾਰਾਜ ਕਹਿੰਦੇ ਭਾਈ ਆਹ ਬੇੜੀ ਸਾਡਾ ਲੈਣ ਦਾ ਜੀ ਕਰਨ ਦਿਆ। ਤੇ ਉਹ ਜਿਹਦੀ ਬੇੜੀ ਸੀ ਨਾ ਜੀ, ਉਹ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰਨ ਲੱਗਾ, ਮਹਾਰਾਜ ਸਵੇਰੇ ਆਓ ਸ਼ਾਮ ਆਓ, ਇਹ ਬੇੜੀ ਤਾਂ ਹੈ ਹੀ ਤੁਹਾਡੀ ਹੈ ਮਹਾਰਾਜ, ਹੈ ਹੀ ਤੁਹਾਡੀ। ਇਹ ਵੀ ਬੰਦਾ ਗੱਲ ਕਰ ਲਏ ਤਾਂ ਉਹਨੂੰ ਖੁਸ਼ੀ ਮਿਲ ਸਕਦੀ ਜੀ। ਮਾਫ ਕਰਿਓ, ਅੱਗੋਂ ਡਾਹ ਦੇ ਸਿਰ ਅਤੇ ਫਿਰ ਖੁਸ਼ੀ ਦੀ ਥਾਂ 'ਤੇ ਕੁਛ ਹੋਰ ਵੀ ਮਿਲ ਜਾਂਦਾ ਜੀ ਬੰਦੇ ਨੂੰ। ਹਾਂਜੀ। ਇੰਨੀ ਕੁ ਗੱਲ 'ਤੇ ਵੀ ਬੰਦਾ ਖੁਸ਼ੀ ਲੈ ਸਕਦਾ ਜੀ, ਮਹਾਰਾਜ ਆਪ ਜੀ ਦੀ ਹੈ ਜੀ, ਜਦੋਂ ਮਰਜ਼ੀ ਆਓ ਜੀ। ਅਤੇ ਮਹਾਰਾਜ ਨੇ ਕਿਹਾ ਮਹਾਰਾਜ ਨੂੰ ਬੇੜੀਆਂ ਦਾ ਘਾਟਾ ਥੋੜ੍ਹੀ ਹੈ ਜੀ, ਬਸ ਇੰਨੀ ਕੀ ਗੱਲ ਕਹਿਣੀ ਜੀ, ਪਤਾ ਨਹੀਂ ਕਿਹੜੀ ਅਸੀਸ ਅੰਦਰੋਂ ਦੇ ਦੇਣੀ ਜੀ। ਹਾਂਜੀ। ਸਰੂਹ ਕੈ ਔਰ ਪ੍ਰਸੰਗ ਚਲਾਏ ਹੈ ਜਾਤ ਤਰੀ ਜਲ ਜਲ ਮਜਾਰੇ। ਹਾਂਜੀ। ਹਾਂਜੀ। ਸੋਰਠਾ ਤਰੀ ਤਰੀ ਸੰਗ ਔਰ ਤਰਾ ਤਰੀ ਤਰ ਤਰ ਉੱਤਰ। ਹਾਂਜੀ। ਨਰ ਵਰ ਸੁਰ ਸਿਰ ਮੌਰ ਬਾਰ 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 ਬਾਰ। ਜਦੋਂ ਉਹਨੇ ਮਹਾਰਾਜ ਨੂੰ ਇਹ ਆਖਿਆ ਨਾ ਵੀ ਮਹਾਰਾਜ ਜਦੋਂ ਮਰਜ਼ੀ ਆਓ, ਮਹਾਰਾਜ ਨੇ ਅੰਦਰੋਂ ਉਹਨੂੰ ਅਸੀਸ ਦਿੱਤੀ ਤੇ ਗੁਰੂ ਸਾਹਿਬ ਨੇ ਗੱਲ ਹੋਰ ਚਲਾ ਦਿੱਤੀ ਜੀ, ਗੱਲ ਹੋਰ ਚਲਾ ਦਿੱਤੀ ਆਪ ਹੀ। ਇਹ ਵੀ ਜੁਗਤੀ ਵਾਲੇ ਪੁਰਸ਼ ਨਾ ਜੀ, ਗੱਲ ਵਰਤ ਲੈਂਦੇ ਜੀ, ਜੁਗਤੀ ਵਰਤ ਲੈਂਦੇ, ਲੋੜ ਪੈਣ 'ਤੇ ਗੱਲ ਹੋਰ ਵੀ ਚਲਾ ਲੈਂਦੇ ਟੋਕ ਕੇ ਜੀ। ਹਾਂਜੀ। ਮਹਾਰਾਜ ਨੇ ਗੱਲ ਹੋਰ ਚਲਾ ਦਿੱਤੀ ਸੱਚੇ ਪਾਤਸ਼ਾਹ ਨੇ। ਹਾਂਜੀ। ਲਾਗੇ ਹੋਰ ਬੇੜੀਆਂ ਵੀ ਜਾਣ ਦਈਆਂ ਸਨ, ਤੈਰ ਰਹੀਆਂ ਸਨ, ਪਰ ਗੁਰੂ ਸਾਹਿਬ ਮਹਾਰਾਜ ਦਾ ਜਿਹੜਾ ਧਿਆਨ ਹੈ ਨਾ ਜੀ, ਉਹ ਉਸੇ ਬੇੜੀ ਵਿੱਚ ਹੈ ਜੀ। ਹਾਂਜੀ। ਜਿਹਦੇ 'ਚ ਬੈਠੇ ਨੇ ਜੀ। ਹੁਣ ਮਹਾਰਾਜ ਉਸ ਬੇੜੀ ਵਿੱਚ ਬਾਲਕਾਂ ਨਾਲ ਖੇਡ ਰਹੇ, ਕਿਵੇਂ ਖੇਡਦੇ ਉਹ ਸੁਣੋ। ਹਾਂਜੀ। ਕੌਤਕ ਭਾਤ ਅਨੇਕਨ ਕੋ ਕਰ ਬ੍ਰਿੰਦ ਆਨੰਦ ਭਰੇ ਲਰਕਾ। ਮਹਾਰਾਜ ਇਤਨਾ ਬੁੱਕ ਭਰ ਕੇ ਨਾ ਪਾਣੀ ਦਾ, ਗੱਜ ਕੇ ਆਖੋ, ਗੱਜ ਕੇ ਗੱਜ ਕੇ ਵਾਹਿਗੁਰੂ। ਮਹਾਰਾਜ ਇਤਨਾ ਪਾਣੀ ਦਾ ਬੁੱਕ ਭਰ ਕੇ ਨਾ ਜੀ ਐ ਗੰਗਾ 'ਚੋਂ, ਅਤੇ ਆਪਣੇ ਸਾਥੀਆਂ ਦੇ ਮੁੱਖ 'ਤੇ ਪਾਉਂਦੇ ਪਾਣੀ ਜੀ, ਉਹ ਵੀ ਪੱਗ ਵਾਲੇ ਹੋਣਗੇ ਜੀ ਫਿਰ, ਹੈ ਬਖਸ਼ਿਸ਼ਾਂ ਪੈ ਰਹੀਆਂ ਉਹਨਾਂ ਦੇ ਮੁੱਖ 'ਤੇ। ਮਹਾਰਾਜ ਆਪਣੇ ਐ ਸਾਥੀਆਂ ਦੇ ਮੁੱਖ 'ਤੇ ਪਾਣੀ ਪਾਉਂਦੇ ਜੀ। ਹਾਂਜੀ। ਮੰਜੁਲ ਅੰਜੁਲ ਕੋ ਜਲ ਸੋ ਭਰ ਉਜਲ ਜਲ ਸੋ ਰੰਸਰ ਕਾ। ਕਈਆਂ ਦੇ ਤੇ ਕੱਪੜੇ ਪੇਨ ਦਿੱਤੇ ਸੱਚੇ ਪਾਤਸ਼ਾਹ ਨੇ, ਗੱਜ ਕੇ ਆਖੋ ਵਾਹਿਗੁਰੂ। ਪਰ ਬਾਲਕ ਖੁਸ਼ ਹੁੰਦੇ ਜੀ, ਲੜਾਈ ਨਹੀਂ ਕਰਦੇ ਜੀ ਮਹਾਰਾਜ ਨਾਲ, ਬਾਲਕ ਖੁਸ਼ ਹੁੰਦੇ ਜੀ। ਕਈਆਂ ਦੇ ਕੱਪੜੇ ਪੇ ਦਿੱਤੇ ਮਹਾਰਾਜ ਨੇ ਜਲ ਦੇ ਨਾਲ। ਹਾਂਜੀ। ਮੱਜਨ ਕੀਨ ਲਈਏ ਪੱਟ ਉੱਪਰ ਫਿਰ ਚਲੇ ਮਗ ਜੋ ਘਰ ਕਾ। ਤੇ ਸਵੇਰ ਦੇ ਬੈਠੇ ਸੱਚੇ ਪਾਤਸ਼ਾਹ ਤੇ ਉਹ ਮੋੜੇ ਦੀ ਬੇੜੀ, ਮਹਾਰਾਜ ਦੂਜੇ ਪਾਸੇ ਬੇੜੀ ਪਵਾ ਦੇਣ ਜੀ।
ਉਹ ਫਿਰ ਮੋੜੇ ਮਹਾਰਾਜ ਦੂਜੇ ਪਾਸੇ ਕਰਦਿਆਂ ਕਰਦਿਆਂ ਸਵੇਰ ਦੇ ਮਹਾਰਾਜ ਬੇੜੀ 'ਚ ਬੈਠੇ ਸੈਰ ਕਰ ਰਹੇ, ਗੁਰੂ ਸਾਹਿਬ ਨੇ ਸ਼ਾਮਾਂ ਪਵਾਈਆਂ ਜੀ। ਫਿਰ ਜੀ ਅੱਜ ਕਿਹਾ ਕੋ ਵਾਹਿਗੁਰੂ, ਹਾਂਜੀ ਮਹਾਰਾਜ ਨੇ ਸ਼ਾਮਾਂ ਪਵਾਈਆਂ। ਕਾਰਨ ਕੀ ਹੈ? ਗੁਰੂ ਨੇ ਬੇੜੀ ਦਾ ਕੀ ਝੂਟਾ ਲੈਣਾ? ਗੁਰੂ ਤੇ ਦੂਜਿਆਂ ਦੀਆਂ ਬੇੜੀਆਂ ਪਾਰ ਕਰਨ ਵਾਲੇ ਨੇ, ਸੱਚ ਹੈ। ਉਹ ਜਿਹੜੇ ਵਿੱਚ ਗਰੀਬ ਬੱਚੇ ਸੀ ਨਾ ਜੀ, ਉਹਨਾਂ ਦਾ ਜੀ ਕਰਦਾ ਹੁੰਦਾ ਸੀ ਬੇੜੀਆਂ ਦੇ ਝੂਟੇ ਲੈਣ ਨੂੰ, ਤੇ ਉਹਨਾਂ ਵਿੱਚ ਵਾਹ ਨਹੀਂ ਸੀ ਹੁੰਦੀ ਜੀ, ਇੰਨੀ ਮਾਇਆ ਨਹੀਂ ਸੀ ਹੁੰਦੀ। ਮਹਾਰਾਜ ਨੇ ਖੁੱਲ੍ਹੇ ਝੂਟੇ ਦਵਾਏ ਜੀ ਫਿਰ ਉਹਨਾਂ ਨੂੰ ਜੀ, ਲਓ ਝੂਟੇ ਨਜ਼ਾਰੇ ਨਾਲ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਸਵੇਂ ਪਾਤਸ਼ਾਹ ਬੇੜੀ ਵਿੱਚ ਹੀ ਰਹੇ ਜੀ। ਮਹਾਰਾਜ ਕਹਿੰਦੇ ਲਓ ਆਨੰਦ ਸਾਰੇ। ਹਾਂਜੀ ਬੋਲਤ ਬਾਲ ਬਿਲੋਕਤ ਡੋਲਤ ਵਿੱਚ ਸਰੂਪ ਸੁਭੈ ਹਰ ਕਾ। ਇਹ ਮਹਾਰਾਜ ਸੱਚੇ ਪਾਤਸ਼ਾਹ ਬਾਲਕਾਂ ਦੇ ਵਿੱਚ ਬੈਠੇ ਨੇ, ਕਦੀ ਮਹਾਰਾਜ ਇਸ ਪਾਸਿਓਂ ਪਾਣੀ ਭਰ ਕੇ ਪਾ ਦਿੰਦੇ, ਕਦੀ ਇਸ ਪਾਸਿਓਂ ਜਾ ਕੇ ਪਾਣੀ ਭਰ ਕੇ ਪਾ ਦਿੰਦੇ। ਬਾਲਕ ਸਾਰੇ ਬੜੇ ਖੁਸ਼ ਨੇ ਵੀ ਸਾਡੇ ਤੇ ਖੁਸ਼ ਨੇ, ਤੇ ਸਭ ਤੋਂ ਵੱਡੀ ਖੁਸ਼ੀ ਤੇ ਉਹਨੂੰ ਜਿਹਦੀ ਬੇੜੀ 'ਚ ਚਰਨ ਪਾਏ ਗੁਰੂ ਜੀ ਨੇ ਜੀ। ਇੱਕ ਗੱਲ ਕਹਿ ਕੇ ਮੈਂ ਅੱਗੇ ਚੱਲਾਂਗਾ, ਇਹ ਕੌਤਕ ਗੁਰੂ ਜੀ ਨੇ ਬਚਪਨ 'ਚ ਹੀ ਨਹੀਂ ਵਰਤਾਇਆ, ਇਹ ਕੌਤਕ ਮੇਰੇ ਸਤਿਗੁਰੂ ਨੇ ਅੱਗੇ ਵੀ ਵਰਤਾਇਆ ਜੀ। ਦਰਿਆ ਪਾਰ ਕਰਨਾ ਸੀ ਸ਼ਾਇਦ ਜਮਨਾ, ਅਤੇ ਮਹਾਰਾਜ ਸਾਹਿਬ ਨਾ ਜੀ ਪਤਾ ਹੈਗਾ ਦਰਿਆ ਪਾਰ ਕਰਨਾ ਜੀ, ਗੁਰੂ ਜੀ ਨੇ ਸਾਰਿਆਂ ਨੇ ਬੇੜੀਆਂ ਸਜਾ ਕੇ ਰੱਖੀਆਂ, ਅਤੇ ਗਰੀਬ ਮੁਸਲਮਾਨ ਬੰਦਾ ਸੀਗਾ ਜੀ ਜਿਹਦਾ ਨਾਮ ਸੀ ਸੈਦਾ, ਉਹ ਤਾਂ ਪੂਰਾ ਨਾਂ ਸੀ ਸੈਦ ਖਾਂ, ਅਤੇ ਉਹ ਇੱਕ ਬੰਨੇ ਨਿੰਮੋ ਝੂਣਾ ਹੋ ਕੇ ਬੈਠਾ ਵੀ ਮੇੜੀ ਬੇੜੀ 'ਚ ਕਿੱਥੋਂ ਆਉਣਗੇ ਉਹ। ਹਾਂਜੀ ਸਤਿਗੁਰੂ ਜੀ ਮੇਰੀ ਬੇੜੀ 'ਚ ਕਿੱਥੋਂ ਆਉਣਗੇ, ਅਤੇ ਦਰਿਆ ਸਤਲੁਜ ਸੀਗਾ ਜੀ ਉਹ ਜੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਲੰਘਣ ਆਏ ਨਾ ਜੀ, ਉਦੋਂ ਉਹ ਸੋਚਣ ਦਿਆ ਸੀ ਵੀ ਇਹਨਾਂ ਮੇਰੀ ਬੇੜੀ 'ਚ ਕਿੱਥੋਂ ਆਉਣਾ, ਮਹਾਰਾਜ ਨੇ ਉੱਥੇ ਚਰਨ ਰੋਕ ਲਏ ਜੀ, ਅਤੇ ਮਹਾਰਾਜ ਉਹਦੀ ਬੇੜੀ ਵਿੱਚ ਜਾ ਕੇ ਬੈਠੇ ਜੀ। ਉਹ ਤਾਂ ਇੰਨਾ ਖੁਸ਼ ਹੋ ਗਿਆ ਨਾ ਜੀ ਵੀ ਬਸ ਹੱਦਾਂ ਤੋਂ ਵੱਧ ਕੰਮ ਹੋ ਗਿਆ ਜੀ, ਇੰਨਾ ਖੁਸ਼ ਹੋ ਗਿਆ ਵੀ ਹੈ ਇੰਨੀਆਂ ਵਧੀਆ ਵਧੀਆ ਬੇੜੀਆਂ ਛੱਡ ਕੇ ਅਤੇ ਮੇਰੀ ਬੇੜੀ 'ਚ ਆ ਕੇ ਬੈਠੇ ਨੇ ਜੀ। ਹੈ ਤਾਂ ਚਲੋ ਗੁਰੂ ਜੀ ਦੀ ਬਖਸ਼ਿਸ਼ ਹੈ, ਪਰ ਬੰਦਾ ਮਹਿਸੂਸ ਤਾਂ ਕਰਦਾ ਨਾ ਵੀ ਮੇਰੀ ਹੈ, ਮੇਰੀ ਬੇੜੀ 'ਚ ਆ ਕੇ ਬੈਠੇ। ਮਹਾਰਾਜ ਬਹਿ ਗਏ ਅਤੇ ਉਹ ਹੁਣ ਇੱਦਾਂ ਹੌਲੀ ਹੌਲੀ ਚੱਪੂ ਮਾਰਨੇ ਸੀ ਉਹਨੇ ਜੀ, ਅਤੇ ਉਹ ਨਾ ਕਦੀ ਇੱਧਰ ਲਈ ਜਾਏ ਬੇੜੀ, ਕਦੀ ਇੱਧਰ ਲਈ ਜਾਏ, ਅਤੇ ਦੂਜੇ ਪਾਸੇ ਨਾ ਜਾਏ ਜੀ। ਮਹਾਰਾਜ ਕਹਿੰਦੇ ਸੈਦਿਆ ਬੇੜੀ ਦੂਜੇ ਪਾਸੇ ਨਹੀਂ ਖੜਨੀ ਹੁਣ, ਦੂਜੇ ਕਿਨਾਰੇ 'ਤੇ ਲੈ ਜਾ। ਭਾਈ ਸੈਦਾ ਜੀ ਕਹਿਣ ਲੱਗੇ ਮਹਾਰਾਜ ਮਸਾਂ ਮਸਾਂ ਤੁਹਾਡੇ ਇੰਨੀ ਨੇੜਿਓਂ ਦਰਸ਼ਨ ਹੁੰਦੇ ਨੇ ਜੀ, ਇੰਨੀ ਲਾਗਿਓਂ ਵੀ ਕਿੱਥੋਂ ਦਰਸ਼ਨ ਹੁੰਦੇ ਹੁੰਦੇ ਸੀਗੇ ਜੀ। ਮਹਾਰਾਜ ਇੰਨੀ ਨੇੜਿਓਂ ਮਸਾਂ ਮਸਾਂ ਦਰਸ਼ਨ ਹੁੰਦੇ, ਮੇਰਾ ਤਾਂ ਜੀ ਕਰਦਾ ਦੂਜਾ ਕਿਨਾਰਾ ਆਵੇ ਹੀ ਨਾ, ਮਹਾਰਾਜ ਸਾਰੀ ਉਮਰ ਹੀ ਬੈਠਾ ਤੁਹਾਡੇ ਦਰਸ਼ਨ ਕਰਦੇ ਰਵਾਂ। ਮਹਾਰਾਜ ਕਹਿੰਦੇ ਨਹੀਂ ਸੈਦਿਆ ਹੁਣ ਦੂਜੇ ਪਾਸੇ ਲਾ। ਜਦੋਂ ਦੂਜੇ ਪਾਸੇ ਲਾਇਆ ਉੱਥੇ ਦੱਸਦੇ, ਮਹਾਰਾਜ ਮਾਇਆ ਦੇਣ ਲੱਗੇ ਜੀ ਉਹਨੂੰ। ਮਹਾਰਾਜ ਕਹਿੰਦੇ ਸੈਦੇ ਤੂੰ ਮਲਾ ਹੈ, ਅਤੇ ਭਾਈ ਸੈਦਾ ਜੀ ਕਹਿਣ ਲੱਗੇ ਸਤਿਗੁਰੂ ਮੈਂ ਤਾਂ ਆਹ ਛੋਟੀ ਜਿਹੀ ਨਦੀ ਦਾ ਮਲਾ ਹਾਂ ਮਹਾਰਾਜ, ਇਸ ਬੇੜੀ ਦਾ ਮਲਾ। ਮਹਾਰਾਜ ਫਿਰ ਇੱਕ ਕਿਰਪਾ ਕਰਿਓ, ਸੱਚੇ ਪਾਤਸ਼ਾਹ ਤੁਸੀਂ ਜਗਤ ਨੂੰ ਤਾਰਨ ਵਾਲੇ ਹੋ, ਗੱਜ ਕੇ ਆਖੋ ਤੁਸੀਂ ਜਗਤ ਤੋਂ ਉਤਾਰਨ ਵਾਲੇ ਹੋ, ਮਾਇਆ ਨਹੀਂ ਮੈਂ ਲੈਣੀ, ਬਸ ਇੱਕ ਕਿਰਪਾ ਕਰਿਓ। ਤੁਸੀਂ ਬੇੜੇ ਵਿੱਚ ਬੈਠੇ ਚੱਪੂ ਮਾਰੇ ਦਾਸ ਨੇ ਸੇਵਾ ਨਿਭਾਈ, ਆਪਾਂ ਇਸ ਪਾਸੇ ਆ ਗਏ ਹਾਂ, ਜਦੋਂ ਉਸ ਘਾਟ 'ਤੇ ਮੈਂ ਪਹੁੰਚਣਾ ਨਾ ਮੇਰੀ ਬੇੜੀ ਪਾਰ ਕਰ ਦਿਓ ਮਹਾਰਾਜ, ਮੇਰੀ ਬੇੜੀ ਪਾਰ ਕਰ ਦਿਓ। ਮਹਾਰਾਜ ਬੜੇ ਖੁਸ਼ ਹੋਏ ਜੀ ਉਹਦੇ 'ਤੇ, ਅਤੇ ਫਿਰ ਗੁਰੂ ਤਾਂ ਗੁਰੂ ਹੀ ਹੈ, ਅੱਜ ਕੇ ਆਖੋ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਉਹ ਤਾਂ ਕਹਿੰਦਾ ਵੀ ਮੈਨੂੰ ਤਾਰ ਦਿਓ, ਮਹਾਰਾਜ ਕਹਿੰਦੇ ਨਹੀਂ ਸੈਦਿਆ ਇਕੱਲਾ ਤੈਨੂੰ ਨਹੀਂ ਤਾਰਾਂਗੇ, ਤੇਰੀਆਂ 21 ਕੁੱਲਾਂ ਤਾਰਾਂਗੇ ਕਹਿਣ ਲੱਗੇ। ਹੈਂ ਮਹਾਰਾਜ ਕਹਿੰਦੇ ਸਾਰੇ ਆਨੰਦ ਲੈਣ ਹੁਣ, ਕਹਿਣ ਲੱਗੇ ਕੋਈ ਗੱਲ ਨਹੀਂ ਤੇਰੀਆਂ 21 ਦੀਆਂ 21 ਤਰ ਜਾਣਗੀਆਂ ਜੀ। ਸਤਿਗੁਰੂ ਦੇ ਕਾਰਨ ਫਿਰ ਵੱਡੇ ਕੀ ਵੱਡੀ ਵਡਿਆਈ, ਵੱਡਿਆਂ ਨੇ ਵੱਡੀਆਂ ਹੀ ਬਖਸ਼ਿਸ਼ਾਂ ਕਰਨੀਆਂ ਜੀ। ਹਾਂਜੀ ਵੱਡੇ ਆਮ ਬੰਦਾ ਤਾਂ ਇੱਕ ਨੂੰ ਨਹੀਂ ਕਰ ਸਕਦਾ ਜੀ। ਹੁਣ ਮਹਾਰਾਜ ਨਾ ਜੀ ਬਾਲ ਰੂਪ 'ਚ ਨੇ, 1.5 ਕੁ ਸਾਲਾਂ ਦੇ, ਸਵੇਰ ਦੇ ਬੇੜੀ 'ਚ ਬੈਠੇ, ਕਦੀ ਬੇੜੀ ਨੂੰ ਇੱਧਰ ਲੈ ਜਾਣ ਕਦੀ ਇੱਧਰ ਲੈ ਜਾਣ,
ਕਰਦਿਆਂ ਕਰਦਿਆਂ ਸ਼ਾਮ ਹੀ ਪਵਾ ਦਿੱਤੀ ਮਹਾਰਾਜ ਨੇ। ਹਾਂਜੀ। ਯੋ ਬਹੁ ਪਾਤ ਬਿਲਾਸਤ ਕੋ ਦਿਨ ਇੱਕ ਸਮੇਂ ਮਿਲ ਕੇ ਤਰੁਣੀ। ਉਹ ਇਸ ਤਰੀਕੇ ਨਾਲ ਦਿਨ ਬਤੀਤ ਹੋਇਆ ਜੀ। ਅਗਲੇ ਦਿਨ ਬਹੁਤ ਸਾਰੀਆਂ ਇਸਤਰੀਆਂ ਬੀਬੀਆਂ ਇਕੱਠੀਆਂ ਹੋ ਕੇ ਮਾਤਾ ਗੁਜਰੀ ਜੀ ਦੇ ਕੋਲ ਆਈਆਂ ਜੀ। ਹਾਂਜੀ। ਆਵਤ ਪੀ ਗਨ ਅੰਬਰ ਸੋ ਕਨ ਅੰਬਰ ਮੈਂ ਤੜੀ ਤਾਤਵਰਨੀ। ਹਾਂਜੀ। ਸੁੰਦਰ ਮੰਦਿਰ ਸ੍ਰੀ ਗੁਰ ਕੇ ਬਰ ਅੰਦਰ ਆਂਖ ਮਨੋਹਰਣੀ। ਹਾਂਜੀ। ਮਾਤ ਪੈ ਜਾਤ ਪਈ ਹਰ ਖਾਵਤ ਸੁਟੇਕਤ ਮਾਤ ਧਨੀ ਕਰਨੀ। ਉੱਥੇ ਪੇ ਭਾਈ ਸੰਤੋਖ ਸਿੰਘ ਜੀ ਲਿਖਦੇ ਕਹਿਣ ਲੱਗੇ ਬੀਬੀਆਂ ਆ ਕੇ ਅਤੇ ਧੰਨ ਮਾਤਾ ਗੁਜਰੀ ਜੀ ਨੂੰ ਮੱਥਾ ਟੇਕਦੀਆਂ ਜੀ। ਇਹ ਪ੍ਰਸੰਗ ਨਾ ਜੀ ਅੱਗੋਂ ਬਹੁਤ ਵਧੀਆ, ਤਾਂ ਮੈਂ ਛੇਤੀ ਸਮਾਪਤੀ ਕਰ ਦੇਣ ਲੱਗਾ ਵੀ ਜੇ ਸਾਰਾ ਪ੍ਰਸੰਗ ਸ਼ੁਰੂ ਕਰ ਲਿਆ ਜੀ ਹੁਣ ਸਾਰਾ ਹੋ ਨਹੀਂ ਸਕਦਾ ਜੀ। ਪ੍ਰਸੰਗ ਅੱਗੋਂ ਬੜਾ ਵਧੀਆ ਜੀ, ਉਹ ਛੁੱਟ ਜਾਏਗਾ ਅਤੇ ਗੱਲ ਨਹੀਂ ਬਣੇਗੀ ਜੀ। ਬਹੁਤਾ ਹੀ ਵਧੀਆ ਪ੍ਰਸੰਗ ਹੈ। ਗੁਰੂ ਦੀ ਦਿਆਲਤਾ ਵੇਖਿਓ ਜੀ, ਕੱਲ੍ਹ ਮਹਾਰਾਜ ਸਾਹਿਬ ਜੀ ਦੀ ਉਮਰ ਅਤੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਵੇਖਿਓ ਜੀ। ਰਹੇ ਤਾਂ ਮੇਰੀ ਆਪਣੀ ਮੂਰਖਤਾ ਹੈ, ਮੈਂ ਗੁਰੂ ਸਾਹਿਬ ਲਈ ਉਮਰ ਸ਼ਬਦ ਵਰਤ ਰਿਹਾ, ਇਹ ਵੀ ਤਾਂ ਵੀ ਅੱਖਾਂ ਸਾਹਮਣੇ ਦ੍ਰਿਸ਼ ਬਣ ਜੇ ਜੀ। ਬਾਕੀ ਗੁਰੂ ਦਾ ਉਮਰ ਨਾਲ ਕੋਈ ਸੰਬੰਧ ਨਹੀਂ ਚਾਹੀਦਾ ਜੀ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਅਰਦਾਸ ਕਰਿਓ ਮਹਾਰਾਜ ਜਦੋਂ ਅਸੀਂ ਵੀ ਆਉਣਾ ਹੀ ਹੈ ਜਿੱਥੇ ਸੈਦਾ ਮਲਾ ਪਹੁੰਚਿਆ, ਅਤੇ ਸਾਨੂੰ ਗਰੀਬਾਂ ਨੂੰ ਵੀ ਤਾਰ ਲਿਓ ਮਹਾਰਾਜ, ਸਾਨੂੰ ਵੀ ਤਾਰ ਦਿਓ। ਹਾਂਜੀ। ਉਹ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਨਾ ਜੀ, ਮੈਂ ਅਜਾਨ ਜਨ ਤਰਬੇ ਨਾ ਜਾਨੋ, ਮੈਂ ਅਜਾਨ ਜਨ ਤਰਬੇ ਨਾ ਜਾਨੋ, ਬਾਪ ਬੀਠਲਾ ਬਾਂਹ ਦੇ। ਹਾਂਜੀ। ਮੋਕੋ ਤਾਰ ਲੇ ਰਾਮਾ ਤਾਰ ਲੇ, ਗੱਜ ਕੇ ਅੱਖ ਵਾਹਿਗੁਰੂ। ਹਾਂਜੀ। ਇਹ ਭਾਈ ਸਾਹਿਬ ਧਾਰਨਾ ਪੜ੍ਹਦੇ ਜੀ ਇਸੇ ਦੀ, ਮੋਕੋ ਤਾਰ ਲੇ, ਅਤੇ ਇਹ ਦਸਵੇਂ ਪਾਤਸ਼ਾਹ ਦਾ ਧਿਆਨ ਧਰ ਕੇ ਨਾ ਜੀ ਇਹ ਪੜ੍ਹਨਾ। ਜਦੋਂ ਅਸੀਂ ਭਗਤ ਨਾਮਦੇਵ ਜੀ ਦੇ ਅਸਥਾਨ 'ਤੇ ਗਏ ਸਾਂ ਨਾ ਜੀ, ਉੱਥੇ ਫਿਰ ਭਾਈ ਸਾਹਿਬ ਨੇ ਇਹ ਸ਼ਬਦ ਬਹਿ ਕੇ ਪੜ੍ਹਿਆ ਸੀਗਾ, ਅਤੇ ਸੰਗਤਾਂ ਨੇ ਪਿੱਛੇ ਬਹਿ ਪਿੱਛੇ ਬੋਲਿਆ ਸੀ। ਉਹ ਭਾਵਨਾ ਬਣਾਓ ਵੀ ਦਸਵੇਂ ਪਾਤਸ਼ਾਹ ਮਹਾਰਾਜ ਸਾਡੇ ਸਾਹਮਣੇ ਨੇ, ਅਤੇ ਮਹਾਰਾਜ ਨੂੰ ਆਪਾਂ ਵੀ ਸੈਦੇ ਮਲਾਹ ਦੀ ਤਰ੍ਹਾਂ ਬੇਨਤੀ ਕਰੀਏ ਵੀ ਮਹਾਰਾਜ ਸਾਨੂੰ ਗਰੀਬਾਂ ਨੂੰ ਵੀ ਤਾਰ ਲਓ ਜੀ। ਸਾਰੇ ਸ਼ਬਦ ਪੜ੍ਹੀਏ ਪਿਆਰ ਨਾਲ। ਹਾਂਜੀ। ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ। ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ। ਮੈਂ ਅਜਾਨ ਜਨ ਤਰ ਬਿਨਾ ਜਾਨੋ, ਮੈਂ ਅਜਾਨ ਜਨ ਤਰ ਬਿਨਾ ਜਾਨੋ, ਮੈਂ ਅਜਾਨ ਜਨ ਤਰ ਬਿਨਾ ਜਾਨੋ, ਮੈਂ ਅਜਾਨ ਜਨ ਤਰ ਬਿਨਾ ਜਾਨੋ। ਬਾਪ ਬੀਠਲਾ ਬਾਂਹ ਦੇ, ਵਾਹਿਗੁਰੂ ਬਾਪ ਬੀਠਲਾ ਬਾਂਹ ਦੇ, ਵਾਹਿਗੁਰੂ ਬਾਪ ਬੀਠਲਾ ਬਾਂਹ ਦੇ, ਵਾਹਿਗੁਰੂ ਬਾਪ ਬੀਠਲਾ ਬਾਂਹ ਦੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ, ਮੁੱਕ ਤਾਰ ਲੇ ਰਾਮਾ ਤਾਰ ਲੇ। ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਅਰਦਾਸ ਸਦਾ ਹੀ ਕਰਦੇ ਰਿਹਾ ਕਰੋ ਜੀ। ਹਾਂਜੀ। ਮੁੱਕ ਤਾਰ ਲੇ ਰਾਮਾ ਤਾਰ ਲੇ, ਮਹਾਰਾਜ ਸਾਨੂੰ ਗਰੀਬਾਂ ਨੂੰ ਤਾਰ ਲਿਓ ਸੱਚੇ ਪਾਤਸ਼ਾਹ। ਜਿਹੜੇ ਬੇਨਤੀਆਂ ਕਰਦੇ ਨਾ ਜੀ, ਉਹਨਾਂ ਦੀ ਬੇਨਤੀ ਫਿਰ ਪ੍ਰਵਾਨ ਵੀ ਹੋ ਜਾਂਦੀ ਹੈ ਜੀ। ਇਹੋ ਜਿਹੀ ਗੱਲ ਨਹੀਂ ਵੀ ਗੁਰੂ ਸਾਹਿਬ ਬੇਨਤੀ ਨਹੀਂ ਪ੍ਰਵਾਨ ਕਰਦੇ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਦਇਆ ਕਰਨ, ਮੈਂ ਅਜਾਨ ਜਨ ਤਰਬੇ ਨਾ ਜਾਨੋ, ਬਾਪ ਬੀਠਲਾ ਬਾਂਹ ਦੇ। ਇਹਦੀ ਗੱਲ ਸਮਝਣੀ ਜੀ ਤੁਸੀਂ,
ਜਿਹਨੂੰ ਤੈਰਨਾ ਨਾ ਨਾ ਜੀ ਆਉਂਦਾ ਹੋਵੇ ਉਹਦੇ ਲਈ ਕਿਸੇ ਨਾ ਕਿਸੇ ਦੀ ਸਪੋਰਟ ਹੋਣੀ ਬੜੀ ਜ਼ਰੂਰੀ ਹੈ। ਬਾਂਹ ਦਾ ਅਰਥ ਸਪੋਰਟ ਹੀ ਹੈ ਜੀ। ਹਾਂਜੀ, ਇੱਥੋਂ ਤੱਕ ਦਲਦਲ ਵਿੱਚ ਬੰਦਾ ਫਸ ਜੇ ਜੀ, ਅਤੇ ਜਿੰਨਾ ਬੰਦਾ ਆਪ ਹੱਥ ਪੈਰ ਮਾਰੇਗਾ ਓਨਾ ਹੀ ਫਸੇਗਾ ਜੀ ਵਿੱਚ ਜੀ। ਜੇ ਦਲਦਲ 'ਚੋਂ ਨਿਕਲਣਾ ਨਾ ਜੀ, ਫਿਰ ਕਿਸੇ ਦੇ ਸਹਾਰੇ ਦੀ ਲੋੜ ਹੈ ਜੀ। ਹਾਂਜੀ, ਉਵੇਂ ਨਹੀਂ ਬੰਦਾ ਨਿਕਲਦਾ। ਸੰਸਾਰ ਰੂਪੀ ਸਮੁੰਦਰ ਤੋਂ ਜੇ ਪਾਰ ਉਤਰਨਾ ਤਾਂ ਦਸਵੇਂ ਪਾਤਸ਼ਾਹ ਦੀ ਖੁਸ਼ੀ ਦੀ ਲੋੜ ਹੈ ਜੀ, ਮਹਾਰਾਜ ਦੀ ਬਾਂਹ ਦੀ ਲੋੜ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਦਇਆ ਕਰਨ, ਮਹਾਰਾਜ ਮਿਹਰ ਕਰਨ। ਹੁਣ ਨਾ ਜੀ 3 ਕੁ ਮਿੰਟ ਰਹਿ ਗਏ, ਸਤਨਾਮ ਵਾਹਿਗੁਰੂ ਕਹਿ ਕੇ ਫਿਰ ਖਿਮਾ ਮੰਗੀਏ, ਸੁਰਤੀਆਂ ਜੋੜੋ। ਸੁਰਤ ਕਰਕੇ ਗੁਰੂ ਦੇ ਚਰਨ ਫੜਨੇ ਕੀ ਹੈ ਜੀ? ਗੁਰੂ ਦੇ ਬਖਸ਼ੇ ਹੋਏ ਮੰਤਰ ਦਾ ਜਾਪ ਕਰਨਾ ਜੀ। ਕਰੋ ਨੇਤਰ ਬੰਦ ਅਤੇ ਆਖੋ ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ। ਸਿਮਰਨ ਵਿੱਚ, ਜਾਪ ਵਿੱਚ ਬਹੁਤ ਵੱਡੀ ਤਾਕਤ ਹੈ, ਇਸ ਕਰਕੇ ਥੋੜ੍ਹਾ ਬਹੁਤਾ ਯਤਨ ਕਰਿਆ ਕਰੋ। ਹਾਂਜੀ, ਪਹਿਲੀ ਗੱਲ ਸਰੀਰ ਟਿਕੇ ਜੀ। ਹਾਂਜੀ, ਸਰੀਰ ਟਿਕੇ ਜੀ। ਸਰੀਰ ਨੂੰ ਸਾਧਨਾ ਵਿੱਚ ਟਿਕਾਉਣਾ, ਭਾਵ ਸੰਗਤ ਵਿੱਚ ਬਿਠਾ ਕੇ ਇਹਨੂੰ ਨਾਮ ਜਪਣ ਵਾਲੇ ਪਾਸੇ ਲਾਉਣਾ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਭ ਸੰਗਤਾਂ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।